वेलकम बैक टू द हर्बल अर्थ। साडे नाल डॉक्टर जे एस विर्क जी फगवाड़ा तो MBBS FCGP FAMS PGD GM जुड़े हैं। तो जिहड़ियां साडे लास्ट टाइम का जो टॉपिक सीगा अर्थराइटिस ते जॉइंट पेन ते उस तरीके का जो अज भी साडा टॉपिक है वो डिसीज ते हैगा कि किवें आपां जिहड़े डिसीजेज है उन्हां नाल फाइट करके ते एक बहुत वधिया और हैल्दी जिहड़ी लाइफ हैगी आ सरवाइव कर सकते। वेलकम डॉक्टर साहब। थैंक यू चेतना जी। मैं सब तो पहला अपने सारे दर्शकों का और श्रोतियों का वेलकम करना है और अज असी एक बहुत ही इंपॉर्टेंट टॉपिक ऑटो इम्यूनिटी के उत्ते गल करने जा रहे हैं जिहड़ी कि बहुत ही इंपॉर्टेंट बीमारी है और लगभग एलोपैथी दे विच इसका तकरीबन कोई इलाज नहीं है और लोग इस तो बहुत सफ़र करते हैं। पहला आप जानते हैं कि ये बीमारी की है, जिस तरह के तुसी जानते हो पहला भी आप डिस्कस कर चुके हैं कि साड़ी बॉडी एक डिफेंस सिस्टम के अधीन काम करती है। वो डिफेंस सिस्टम की है कि कोई भी बाहरों साड़े शरीर उत्ते हमला हुंदा है ते साड़ी बॉडी दे विच जिस तरह एक मिलिट्री दे विच शाखावां हुंदियां आ कि आर्मी हुंदी आ, एयरफोर्स हुंदी है, नेवी हुंदी है, BSF हुंदी है, CRP हुंदी है, इसी तरह साड़ी बॉडी दे विच भी डिफरेंट डिफरेंट सिस्टम्स हैगे आ जिहड़े कि हर तरह के बाहरले हमले नूं रोकण दे विच कामयाब हुंदे आ। पर कई वारी इस तरह हुंदा आ कि साडा जिहड़ा ओह सिस्टम हैगा आ वो कुछ खराब हो जाता है और वो सिस्टम जो खराब हो जाता है तो फिर सानू कई तरह दियां बीमारियां लग जांदियां हन। नॉर्मली की चीज़ होंगी है कि नॉर्मली जिस तरह किसी बैक्टीरिया ने, वायरस ने, माइक्रो ऑर्गेनिज़म ने साढ़े उत्ते हमला किया है तो साढ़े जिहड़े बॉडी के डिफेंस मकैनिज़म उन्हूं काउंटरैक्ट करन दे लई जां उन्हूं मतलब हटाउण दे लई जां उन्हूं मारन दे लई तत्पर रहिंदी है और ये पछाण करदी आ साडी ये सिस्टम कि ये जिहड़ा हमलावर आ वह बाहर लाया जां अंदर लाया है। पर इस बीमारी दे विच वह जिहड़ी शक्ति है कि जिहड़ी कि पछाणन की शक्ति है कि ये हमलावर जिहड़ा है वह बाहर लाया है जां साडे शरीर चों ही एक उठिया आया हमलावर है। सो वो उस तरह फिर जिस तरह इस डिफेंस मकैनिज़म ने बाहरले वाले हमले नू रोकना है और ख़त्म करना है उस तरह ये साढ़े अंदर वाले जो साढ़े बॉडी के सैल होंगे आ उन्होंने ख़त्म करने पर तुल जाती है। इनू असी ऑटो इम्यूनिटी कहने जाके साढ़े शरीर की जिहड़ी बॉडी दे विच सेल्फ दा जो रेकग्निशन हैगी आ उनू ए भुल जांदी आ साडी इम्यूनिटी ते इस तरह सानू ए बीमारी जिहड़ी आ हो जांदी आ। और जी सर सॉरी मैं तुहानू स्टॉप कर रही हां, स्क्रीन नहीं सर शेयर हो रही। शेयर नहीं हो रही? नहीं सर नहीं। एक मिनट जी। हाँ जी सर हुण हो रही है। ठीक है जी जी। सो इस तरह डेफिनेशन जिहड़ी मैं तुहानू दसी हैगी आ कि ये साडी बॉडी दी जो रेकग्निशन है इम्यूनिटी दी नॉन सेल्फ दी वो पहचानण दी जिहड़ी है वो मिस गाइडेंस हो जांदी है ते इस करके साडे जिहड़े बॉडी दे सैल है उन्हां दे उत्ते ही जिहड़ी साडी इम्यूनिटी आ वो हमला कर दिंदी आ और उहदे नाल साडी बॉडी दे विच इनफ्लेमेशन पैदा हो जांदी है। जिहड़ी भी बीमारी इस तरह अबरेंट इम्यून रिस्पोंस दे नाल पैदा हुंदी आ उहनूं असीं ऑटो इम्यून डिजीज़ कहिंदे। ऑटो मीनस अपने आप जिसम दी जिहड़ी हैगी आ इम्यूनिटी उहनूं इह खत्म कर दिंदी हैगी। ਇਹ ਡਿਫੈਕਟ ਜਿਹੜਾ ਹੈ ਇਹ ਕਿਸੇ ਵੀ ਆਰਮ ਦੇ ਵਿੱਚ ਹੋ ਜਾਂਦਾ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਆਰਮੀ ਹੈ, ਨੇਵੀ ਹੈ, ਆਪਣੀ
एयरफोर्स है, बीएसएफ है, सीआरपी है, ये किसी भी आर्म दे विच ये डिफेक्ट हो जाता है और ये मिसडायरेक्टेड इम्यून फंक्शन जिहड़ा है बॉडी नूं नुकसान करता है। इम्यून सिस्टम जिहड़ा है इहदी वेरियस जिहड़ियां मैकेनिजम्स हैगियां आ वो इम्यून रिस्पोंस नूं अफेक्ट करदियां आ, सप्रेस कर दिंदियां आ, ते ये डिस्टर्बेंस जिहड़ी है ये ऑटोइम्यून डिजीज दे विच तब्दील हो जाती हैगी आ। ये डिफेक्ट जिहड़ा हैगा इनेट कंप्लीमेंट और अडैप्टिव आर्म दे विच ज़्यादातर हुंदा आ और जिहड़े सैल साडे इम्यूनिटी दे हैगे आ टी सैल ते ह्यूमरल बी सैल एंटीबॉडीज हैगियां आ उहनां नूं प्रभावित करदे हैगे। ये डिफेक्ट जिहड़ा इम्यूनिटी का है अंडर फंक्शन भी हो सकता है कि जिहड़ी साडी इम्यून सिस्टम हैगा आ वह थोड़ा काम करता है जां कई बारी ज़्यादा काम करता है, जिस तरह सानू रिएक्शन हो जाता है जिदा पेंसिलीन का टीका लाओ तो एकदम ही इम्यून रिस्पोंस के नाल सानू एलर्जिक रिएक्शन हो के एनाफाइलैक्टिक शॉक भी हो जाता है। ये सारा जिहड़ा मिसडायरेक्टेड इम्यून रिस्पोंस हैगा आ इहनू असीं ऑटो इम्यूनिटी का नाम दिंदे हैगे आ। ये ऑटोइम्यून डिजीज़ कैडियां हैगियां आ वो सारे बॉडी दियां भी हो सकदियां आ, किसी मतलब डिफरेंट सिस्टम्स दियां भी हो सकदियां आ जिहड़ियां के इन्हां दे नाम डिफरेंट डिफरेंट हैगे आ, बेशक मैं न्यूमरेट कर दिंदा आ पर थानू शायद ना पता होवे कि जिहड़े ऑर्गन नॉन स्पेसिफिक सिस्टम सिस्टेमिक हैगे जिहड़े सारे सिस्टमां दे विच हैगे आ वह एंटीबॉडीज नाल रिलेटेड हुंदे आ, जिदा सिस्टेमिक लुपस एरिथ्रोमाइटोसिस हैगा, SLE हैगा, इनफ्लेमेटरी मायोपैथीज हैगा, पोलीआर्थराइटिस नडोजा हैगा, वेजनर्स ग्रैनुलोमेटोसिस है, ये ना हैगे बीमारियां दे जिहड़ियां के याद करन दी लोड़ नहीं है। फिर टी सैल्स जिहड़े हैगे आ उहनां लई उहनां दे नाल मीडिएटेड हैगियां आ, रोमेटोइड आर्थराइटिस है, स्क्लीरोडर्मा है, सोगरन सिंड्रोम है, इनफ्लेमेटरी बाउल डिजीज है। फिर ऑर्गन स्पेसिफिक हैगियां कई बीमारियां जिदा कि ऑटोइम्यून हिमोलाइटिक अनीमिया हैगा जिदे विच खून जिहड़ा हैगा आ वह खराब हो जाता आ। फिर इम्यून थ्रोम्बोसाइटोपीनिया जिहड़े कि प्लेटलैट्स हैगे आ वह घट जाते हैगे आ। फिर मायास्थीनिया ग्रेविस हैगा, ग्रेव्स डिजीज हैगी थायरॉयड की। फिर हाशीमोटो थायरॉयड की हैगी, गुड पॉस्चर सिंड्रोम है, ऑटोइम्यून ऑर्काइटिस है, ऑटोइम्यून गैस्ट्राइटिस हैगी आ पेट की स्टमक की गैस्ट्राइटिस हो जाती है। फिर टी सैल की हैगी डायबिटीज मिलाइटिस जी हैगी भी एक तरह की वन टैप टाइप वन जी वो भी ऑटोइम्यून डिजीज है। मल्टीपल स्क्लेरोसिस हैगी, नर्व्स की बीमारी हैगी, ये भी मतलब तकरीबन साइंसदानों ने अजकल कढ़ लईआं कि 100 तो ज़्यादा बीमारियां हैगियां जिहड़ियां कि ऑटोइम्यून डिजीज़ दे नाल हुंदियां, जिहड़ियां पहलां जिन्हां नूं असीं कहिंदे सी कि कारण पता ही नहीं लगता है वो हुण इस तरह उन्होंने रिसर्च तो पता किया आ कि तकरीबन 100 दे करीब बीमारियां ऐसियां हैगियां आ जिहड़ियां कि ऑटोइम्यून डिजीज़ दे नाल फैलदियां हन। ते इन्हां दे काज ऑटोइम्यूनिटी दे काज की है, इन्हों के काज तकरीबन तीन काज है, एक ट्राइंगल है, जेनेटिक इनवायरमेंटल एंड लीकी गट। पहला आप जेनेटिक बारे डिस्कस करते हैं। जेनेटिक का मतलब है जो साढ़े जीनस के इस तकरीबन साढ़े कंट्रोल के नहीं हों, तकरीबन 8% लोगों के जेनेटिक बीमारिया के नाल प्रभावित होंगे जे जेनेटिक कारण हैगे आ। ये साढ़े कैमिकल फिजिकल ते साइको स्पिरिचुअल इनपुट्स दे नाल इन्फ्लुएंस हुंदे आ, ते इहनां नूं एपीजेनेटिक कंट्रोल हुंदा आ। एपीजेनेटिक दा मतलब आ जेनेटिक्स तो उपर, उहदा मतलब ये आ कि साडी जिहड़ी इनवायरमेंट है, लाइफ स्टाइल है, वह इन्हां जीनस नूं अपना कंट्रोल करदी आ। उह कंट्रोल कितना करदी हैगी आ कि ये जीनस के स्विचिज होंगे, मतलब पॉजिटिव स्विच होंगे तो नैगेटिव स्विच होंगे, वो नाल की आ कि जे साडी एनवायरमेंट वधिया है और वह पॉजिटिव है तो उन्हें इस नूं वधा देना है, तो जे नैगेटिव है तो उन्होंने जेनेटिक इफेक्ट नूं घटा देना है। तो ये एपीजेनेटिक मीनस के की है, गुड न्यूट्रीशन हैगा, पॉजिटिव लाइफ स्टाइल हैगी और चीज़ा जड़ियाँ है साडे जिहड़े जीन्स दे फंक्शनिंग हैगे आ उहनां नूं अफेक्ट करदियां आ। ते जे इही साडा जिहड़ा एपीजेनेटिक सिस्टम हैगा आ, ये साडी सारी ओवरऑल हैल्थ नूं कंट्रोल करदा हैगा आ।
ਤੇ এনवायरमेंटल ਫੈਕਟਰਸ ਕਿਹੜੇ ਹੈਗੇ ਆ ਜਿਹੜੇ ਕਿ ਸਾਡੇ ਆਲੇ ਦੁਆਲੇ ਦੇ ਹੈਗੇ ਆ ਫੈਕਟਰ ਉਹ ਕਿਦਾਂ ਸਾਨੂੰ ਕਰਦੇ ਟੌਕਸਿਨਸ ਹੈਗੇ ਆ ਜਿਹੜੇ ਕਿ ਅਸੀਂ ਆਪਣੇ ਖਾਣੇ ਦੇ ਵਿੱਚੋਂ ਲੈਨੇ ਆ ਪਾਣੀ ਦੇ ਵਿੱਚ ਸਾਡੇ ਟੌਕਸਿਨਸ ਹੈਗੇ ਆ ਏਅਰ ਸਾਡੀ ਹਵਾ ਦੇ ਵਿੱਚ ਹੈਗੇ ਆ ਸਾਡੇ ਸਰਾਊਂਡਿੰਗਸ ਦੇ ਵਿੱਚ ਹੈਗੇ ਜਿਸ ਤਰ੍ਹਾਂ ਕਿ ਮਾਈਕਰੋ ਆਰਗੇਨਿਜ਼ਮਸ ਹੈਗੇ ਆ ਜਿੱਦਾਂ ਕਿ ਕੋਵਿਡ ਵਾਲੇ ਮਾਈਕਰੋ ਆਰਗੇਨਿਜ਼ਮ ਸੀਗੇ ਸਾਡੇ ਹਵਾ ਦੇ ਵਿੱਚੋਂ ਸਾਨੂੰ ਮਿਲ ਜਾਂਦੇ ਸੀ ਪੈਰਾਸਾਈਟਸ ਹੈਗੇ ਆ ਕੀੜੇ ਹੈਗੇ ਆ ਕਈ ਸਾਡੇ ਪੇਟ ਦੇ ਵਿੱਚ ਮੈਲੀਗਨੈਂਟ ਸੈਲਸ ਤੇ ਅਲਰਜਨਸ ਹੈਗੇ ਆ ਮੈਲੀਗਨੈਂਟ ਸੈਲ ਜਿਹੜੇ ਕਿ ਕੈਂਸਰ ਵਾਲੇ ਸੈੱਲ ਹੈਗੇ ਆ ਉਹ ਸਾਨੂੰ ਇਨਵਾਇਰਮੈਂਟ ਚੋਂ ਮਿਲ ਜਾਂਦੇ ਹੈਗੇ ਆ ਇਨਵਾਇਰਮੈਂਟ ਦੇ ਇਫੈਕਟਸ ਦੇ ਨਾਲ ਫਿਰ ਅਲਰਜਨਸ ਹੈਗੇ ਆ ਜਿੱਦਾਂ ਪੋਲਨ ਹੈਗਾ ਆ ਜਾਂ ਹੋਰ ਧੂੜ ਧੂੰਆਂ ਹੈਗੇ ਆ ਅਲਰਜਨਸ ਹੈਗੇ ਆ ਉਹ ਸਾਨੂੰ ਇਫੈਕਟ ਕਰਦੇ ਆ ਫਿਰ ਯੂਵੀ ਰੇਡੀਏਸ਼ਨ ਜਿਹੜੀਆਂ ਅਲਟਰਾਵਾਇਲਟ ਰੇਡੀਏਸ਼ਨਸ ਹੈਗੀਆਂ ਉਹ ਸਾਡੀ ਇਨਵਾਇਰਮੈਂਟ ਦੇ ਥਰੂ ਸਾਨੂੰ ਇਫੈਕਟ ਕਰਦੀਆਂ ਸਮੋਕਿੰਗ ਜਿਹੜੀ ਹੈ ਉਹ ਸਾਨੂੰ ਇਫੈਕਟ ਕਰਦੀ ਹੈ ਸਪੈਸ਼ਲੀ ਜਿਹੜੇ ਰੂਮੇਟੋਇਡ ਡਿਜ਼ੀਜ਼ ਹੈਗੀ ਆ ਉਹਦੇ ਵਿੱਚ ਕਾਫੀ ਇਹ ਇਫੈਕਟ ਕਰਦੀ ਹੈਗੀ ਆ ਜਿਹੜਾ ਇਮਿਊਨ ਸਿਸਟਮ ਹੈਗਾ ਆ ਇਹ ਸਾਨੂੰ ਸਾਡੀ ਸਕਿਨ ਦੇ ਥਰੂ ਸਾਡੀ ਮਿਕੋਸਲ ਲਾਈਨਿੰਗ ਜਿਹੜੀ ਹੈਗੀ ਆ ਮੂੰਹ ਦੀ ਜਿਹੜੀ ਝਿੱਲੀ ਹੈਗੀ ਆ ਜਾਂ ਨੱਕ ਗਲੇ ਦੀ ਝਿੱਲੀ ਹੈ ਉਹਦੇ ਰਾਹੀਂ ਲਾਈਸੋਜ਼ੋਮਸ ਹੈਗੇ ਉਹਦੇ ਵਿੱਚ ਇੱਕ ਸਪੈਸ਼ਲ ਐਨਜ਼ਾਈਮਸ ਹੁੰਦੇ ਆ ਫੈਗੋਸਾਈਟਸ ਹੈਗੇ ਆ ਜਿਹੜੇ ਕਿ ਇਨਗਲਫ ਕਰਦੇ ਹੈਗੇ ਆ ਬੈਕਟੀਰੀਆ ਨੂੰ ਸੈਲਸ ਗਲੋਬੂਲਿਨਸ ਹੈਗੀਆਂ ਪ੍ਰੋਟੀਨਸ ਜਿਹੜੀਆਂ ਹੈਗੀਆਂ ਇਹ ਸਾਨੂੰ ਪ੍ਰੋਟੈਕਟ ਕਰਦੀਆਂ ਹੈ ਫਿਰ ਸੈੱਲ ਮੀਡੀਏਟਡ ਇਮਿਊਨਿਟੀ ਹੈਗੀ ਆ ਫਿਰ ਕੰਪਲੀਮੈਂਟ ਅਤੇ ਇੰਟਰਫਰੋਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆ ਇਮਿਊਨ ਸਿਸਟਮ ਦੀਆਂ ਪਾਰਟ ਹੈਗੇ ਆ ਔਰ ਇਹ ਸਾਨੂੰ ਇਨੇਟ ਇਮਿਊਨਿਟੀ ਜਿਹੜੀ ਹੈਗੀ ਆ ਉਹ ਸਾਨੂੰ ਬਚਾਉਂਦੀ ਹੈਗੀ ਆ ਇਹਨਾਂ ਇਨਵਾਇਰਮੈਂਟਲ ਫੈਕਟਰ ਤੋਂ ਫਿਰ ਫੰਡਾਮੈਂਟਲ ਬਿਲਡਿੰਗ ਬਲੋਕ ਸਾਡੀ ਬੋਡੀ ਦੇ ਕਿਹੜੇ ਹੈਗੇ ਆ ਨਿਊਟ੍ਰੀਐਂਟਸ ਹੈਗੇ ਆ ਵਿਟਾਮਿਨਸ ਹੈ ਮਿਨਰਲਸ ਹੈ ਕਾਰਬੋਹਾਈਡਰੇਟਸ ਹੈ ਫੈਟਸ ਹੈ ਪ੍ਰੋਟੀਨਸ ਹੈ ਨਿਊਕਲੀਅਰ ਐਸਿਡਸ ਹੈ ਵਾਟਰ ਅਤੇ ਆਕਸੀਜਨ ਇਹ ਸਾਰੇ ਫੰਡਾਮੈਂਟਲ ਬਲੋਕਸ ਜਿਹੜੇ ਹੈ ਇਹ ਸਾਡੀ ਬੋਡੀ ਦੇ ਜਿਹੜੇ ਇਮਿਊਨ ਸਿਸਟਮ ਹੈਗਾ ਉਹਨੂੰ ਸਾਰੇ ਨੂੰ ਬੂਸਟ ਕਰਦੇ ਹੈਗੇ ਆ ਫਿਰ ਕਈ ਡੈਫੀਸ਼ੈਂਸੀਜ਼ ਅਗਰ ਹੋ ਜਾਂਦੀਆਂ ਆ ਤੇ ਉਹਦੇ ਨਾਲ ਇਹ ਜਿਹੜੀ ਆਟੋ ਇਮਿਊਨਿਟੀ ਹੈਗੀ ਆ ਉਹ ਜ਼ਿਆਦਾ ਵੱਧ ਜਾਂਦੀ ਹੈ ਤਕਰੀਬਨ ਹਰ ਆਟੋ ਇਮਿਊਨ ਪੇਸ਼ੈਂਟ ਦੇ ਵਿੱਚ ਤਕਰੀਬਨ ਘੱਟੋ ਘੱਟ 4 ਡੈਫੀਸ਼ੈਂਸੀਜ਼ ਹਰ ਇੱਕ ਨੂੰ ਹੁੰਦੀਆਂ ਆ ਉਹਦੇ ਵਿੱਚ ਕੀ ਕਿਹੜੀਆਂ ਕਿਹੜੀਆਂ ਹੈ ਵਿਟਾਮਿਨ ਡੀ ਦੀ ਡੈਫੀਸ਼ੈਂਸੀ ਹੁੰਦੀ ਆ ਉਹਨਾਂ ਵਿੱਚ ਸਾਰਿਆਂ ਦੇ ਵਿੱਚ ਵਿਟਾਮਿਨ B12 ਦੀ ਡੈਫੀਸ਼ੈਂਸੀਜ਼ ਹੁੰਦੀ ਆ ਜ਼ਿੰਕ ਦੀ ਹੁੰਦੀ ਆ ਓਮੇਗਾ 3 ਦੀ ਹੁੰਦੀ ਆ ਅਤੇ ਪਾਣੀ ਦੀ ਵੀ ਡੈਫੀਸ਼ੈਂਸੀ ਹੁੰਦੀ ਆ ਕਈ ਵਾਰੀ ਇਹ ਦੇਖਣ 'ਚ ਆਇਆ ਕਿ ਆਇਰਨ ਡੈਫੀਸ਼ੈਂਸੀ ਅਨੀਮੀਆ ਜਿਹੜਾ ਹੈ ਉਹ ਵੀ ਇਹਨਾਂ ਪੇਸ਼ੈਂਟਸ ਦੇ ਵਿੱਚ ਬਹੁਤ ਕਾਮਨ ਹੈਗਾ ਆ ਅਤੇ ਫਿਰ ਆ ਜਾਂਦੀ ਲੀਕੀ ਗੱਟ ਲੀਕੀ ਗੱਟ ਕੀ ਹੈ ਲੀਕੀ ਗੱਟ ਦਾ ਮਤਲਬ ਇਹ ਹੈ ਕਿ ਸਾਡੀ ਜਿਹੜੀ ਮੂੰਹ ਤੋਂ ਲੈ ਕੇ ਗੁਦਾ ਤੱਕ ਸਾਡੀ ਐਲੀਮੈਂਟਰੀ ਕਨਾਲ ਹੈਗੀ ਆ ਖਾਣੇ ਦੀ ਨਾਲੀ ਹੈ ਉਹ ਉਹਦੇ ਵਿੱਚ ਜਿਹੜੀ ਪਹਿਲੀ ਪਰਤ ਹੈ ਲੇਅਰ ਹੈ ਉਹ ਤਕਰੀਬਨ ਇੰਟੈਸਟਾਈਨ ਦੀ ਜਿਹੜੀ ਪਰਤ ਹੈਗੀ ਆ ਉਹ ਇੱਕ ਸੈੱਲ ਲੇਅਰ ਥਿੱਕ ਹੈਗੀ ਆ ਔਰ ਉਹਦੇ ਜਿਹੜੇ ਸੈੱਲ ਹੈਗੇ ਆ ਇੱਕ ਦੂਜੇ ਦੇ ਨਾਲ ਜੁੜੇ ਹੋਏ ਹੈਗੇ ਆ ਔਰ ਉਹ ਜੁੜੇ ਹੋਏ ਸੈੱਲ ਜਿਹੜੇ ਆ ਉਹ ਬੜੇ ਟਾਈਟ ਜੰਕਸ਼ਨਸ ਦੇ ਨਾਲ ਜੁੜੇ ਹੋਏ ਆ ਔਰ ਉਹਦੇ ਵਿੱਚੋਂ ਮਤਲਬ ਕੋਈ ਵੀ ਚੀਜ਼ ਜਿਹੜੀ ਆ ਉਹ ਦੂਜੇ ਪਾਸੇ ਬਲੱਡ ਵਾਲੇ ਪਾਸੇ ਨਹੀਂ ਜਾ ਸਕਦੀ ਪਰ ਕਈ ਜਿਹੜੀਆਂ ਚੀਜ਼ਾਂ ਅਸੀਂ ਖਾਂਦੇ ਹੈਗੇ ਹਾਂ ਉਹ ਸਾਡੇ ਉਸ ਸਿਸਟਮ ਨੂੰ ਜਿਹੜੇ ਇੱਕ ਦੂਜੇ ਸੈੱਲ ਦੇ ਨਾਲ ਜਿਸ ਤਰ੍ਹਾਂ ਇੱਕ ਛਾਨਣੀ ਹੁੰਦੀ ਆ ਉਹ ਛਾਨਣੀ ਦੇ ਵਿੱਚ ਅਗਰ ਛਾਨਣੀ ਵਿੱਚ ਕੋਈ ਰੁਕਾਵਟ ਆ ਜਾਏ ਜਾਂ ਉਹਦੇ ਵਿੱਚ ਕੋਈ ਛੇਦ ਹੋ ਜਾਏ ਤਾਂ ਜਿਹੜੇ ਵੱਡੇ ਵੱਡੇ ਹਿੱਸੇ ਹੋਣਗੇ ਜਦੋਂ ਅਸੀਂ ਛਾਣਦੇ ਹਾਂ ਉਹ ਵੀ ਉਹਦੇ ਵਿੱਚੋਂ ਨਿਕਲ ਜਾਂਦੇ ਆ ਇਸ ਤਰੀਕੇ ਦੇ ਨਾਲ ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਉਹਦੇ ਵਿੱਚ ਖਾਸ ਕਰਕੇ ਜਿਹੜੀਆਂ ਪ੍ਰੋਟੀਨਸ ਹੈਗੀਆਂ ਆ ਪ੍ਰੋਟੀਨਸ ਜਿਹੜੀਆਂ ਆ ਉਹ ਬਣੀਆਂ ਕਿਹੜੀਆਂ ਹੁੰਦੀਆਂ ਜਿੱਦਾਂ ਮਾਲਾ ਹੁੰਦੀ ਆ ਔਰ ਮਾਲਾ ਦੇ ਵਿੱਚ ਇਕੱਲੇ ਇਕੱਲੇ ਮਣਕੇ ਹੁੰਦੇ ਆ ਔਰ ਮਣਕੇ ਦੀ ਤਰ੍ਹਾਂ ਦੇ ਅਮਾਈਨੋ ਐਸਿਡਸ ਹੁੰਦੇ ਆ ਅਮਾਈਨੋ ਐਸਿਡ ਮਾਲਾ ਦੀ ਤਰ੍ਹਾਂ ਇੱਕ ਪ੍ਰੋਟੀਨ ਦੇ ਵਿੱਚ ਪਰੋਇਓ ਹੁੰਦੇ ਆ ਔਰ ਜਦੋਂ ਸਾਡੀ ਬੋਡੀ ਦੇ ਵਿੱਚ ਉਹ ਡਾਈਜੈਸ਼ਨ ਹੁੰਦੀ ਆ ਤਾਂ ਉਹ ਇਕੱਲਾ ਇਕੱਲਾ ਜਿਹੜਾ ਮਣਕਾ ਹੈਗਾ ਜਾਂ ਅਮਾਈਨੋ ਐਸਿਡ ਹੈ ਉਹ ਟੁੱਟ ਜਾਂਦਾ ਆ ਔਰ ਉਹ ਇਕੱਲਾ ਇਕੱਲਾ ਅਮਾਈਨੋ ਐਸਿਡ ਹੀ ਸਾਡੇ ਬੋਡੀ ਦੇ ਵਿੱਚ ਉਸ ਜਿਹੜੀ ਲਾਈਨਿੰਗ ਹੈਗੀ ਆ ਇੰਟੈਸਟਾਈਨ ਦੀ ਲਾਈਨਿੰਗ ਹੈਗੀ ਆ ਉਹਦੇ ਵਿੱਚੋਂ ਅਬਜ਼ੋਰਬ ਹੋ ਕੇ ਸਾਡੇ ਬਲੱਡ ਦੇ ਵਿੱਚ ਜਾਂਦਾ ਹੈ ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਆ ਕਿ ਜਿਹੜੀ ਉਹ ਮਾਲਾ ਹੈਗੀ ਆ ਉਹ ਪੂਰੀ ਤਰ੍ਹਾਂ ਇਕੱਲੇ ਇਕੱਲੇ ਮਣਕੇ ਨਹੀਂ ਟੁੱਟਦੀ ਉਹ ਕਈ ਵਾਰੀ 10-10 12-12 ਮਣਕੇ ਜਿਹੜੇ ਹੈਗੇ ਆ ਉਹ
ਟੁੱਟ ਜਾਂਦੀ ਆ ਔਰ 10-10 12 ਮਾਣ ਮਣ ਕੇ ਜਿਹੜੇ ਹੈਗੇ ਆ ਉਹ ਅਮਾਈਨੋ ਐਸਿਡ ਦੀ ਸ਼ਕਲ ਦੇ ਨਾਲ ਉਹ ਪੋਲੀਪੈਪਟਾਈਡ ਕਹਿੰਦੇ ਆ ਅਸੀਂ ਉਹਨਾਂ ਨੂੰ ਉਹ ਸਾਡੇ ਬੋਡੀ ਦੇ ਵਿੱਚ ਚਲ ਜਾਂਦੇ ਆ ਔਰ ਜਿਹੜੇ ਉਹ ਪੋਲੀਪੈਪਟਾਈਡ ਹੈਗੇ ਆ ਉਹ ਜਦੋਂ ਸਾਡੇ ਬੋਡੀ ਦੇ ਵਿੱਚ ਐਂਟਰ ਕਰ ਜਾਂਦੇ ਬਲੱਡ ਦੇ ਵਿੱਚ ਤਾਂ ਉਹਦੇ ਨਾਲ ਕੀ ਹੁੰਦਾ ਆ ਉਹ ਇੱਕ ਇਨਫਲੇਮੇਟਰੀ ਰਿਐਕਸ਼ਨ ਜਿਹੜਾ ਹੈਗਾ ਆ ਅਲਰਜਿਕ ਰਿਐਕਸ਼ਨ ਪੈਦਾ ਕਰ ਦਿੰਦੇ ਆ ਕਿਉਂਕਿ ਬੋਡੀ ਜਿਹੜੀ ਆ ਉਹ ਸਮਝਦੀ ਆ ਕਿ ਇਹ ਫੋਰਨ ਮਟੀਰੀਅਲ ਸਾਡੇ ਅੰਦਰ ਆ ਗਿਆ ਔਰ ਉਹਨੂੰ ਉਹ ਬਾਹਰ ਕੱਢਣਾ ਚਾਹੁੰਦੀ ਆ ਔਰ ਉਹਦੇ ਅਗੇਂਸਟ ਜਿਹੜੀ ਹੈਗੀ ਆ ਐਂਟੀਬੋਡੀਜ਼ ਬਣ ਜਾਂਦੀਆਂ ਆ ਔਰ ਉਹਨੂੰ ਉੱਥੇ ਇਨਫਲੇਮੇਸ਼ਨ ਪੈਦਾ ਕਰ ਦਿੰਦੀ ਹੈਗੀ ਆ ਔਰ ਇਸ ਤਰੀਕੇ ਦੇ ਨਾਲ ਜਿਹੜੀ ਇਹ ਸਾਡੀ ਲਾਈਨਿੰਗ ਹੈਗੀ ਆ ਉਹ ਲਾਈਨਿੰਗ ਜਿਹੜੀ ਇਹ ਮਤਲਬ ਉਹਦੇ ਵਿੱਚ ਸੁਰਾਖ ਹੋ ਜਾਂਦੇ ਆ ਉਹ ਸੁਰਾਖ ਜਿਹੜੇ ਆ ਸਭ ਤੋਂ ਵੱਡਾ ਕਾਰਨ ਆਟੋ ਇਮਿਊਨ ਡਿਜ਼ੀਜ਼ ਦਾ ਹੈ ਜਿਹੜਾ ਕਿ ਨੋਰਮਲ ਜਿਹੜੀ ਸਾਡੀ ਐਲੋਪੈਥੀ ਹੈ ਉਹ ਉਹਨੂੰ ਅੱਜ ਤੱਕ ਤਕਰੀਬਨ ਰੈਕਗਨਾਈਜ਼ ਨਹੀਂ ਕਰਦੀ ਪਰ ਦੈਟ ਇਜ਼ ਦਾ ਰੀਜ਼ਨ ਉਹੀ ਰੀਜ਼ਨ ਹੈ ਜਿਹਦੇ ਕਰਕੇ ਆਟੋ ਇਮਿਊਨ ਡਿਜ਼ੀਜ਼ ਜਿਹੜੀ ਹੈਗੀ ਆ ਇੰਨੀ ਪ੍ਰੈਵਲੈਂਟ ਹੈਗੀ ਆ ਗੱਟ ਇੰਟੈਗਰਿਟੀ ਜਿਹੜੀ ਆ ਉਹਦੇ ਨਾਲ ਫਿਰ ਡਿਸਬਾਇਓਸਿਸ ਹੋ ਜਾਂਦਾ ਉਹ ਜਿਹੜੀ ਡਾਈਜੈਸ਼ਨ ਹੈਗੀ ਆ ਉਹਨੂੰ ਬਹੁਤ ਹੀ ਝਟਕਾ ਲੱਗਦਾ ਆ ਔਰ ਇਸੇ ਦੇ ਨਾਲ ਹੀ ਇਹ ਗੱਟ ਡਿਜ਼ੀਜ਼ ਹੋ ਜਾਂਦੀਆਂ ਅਤੇ ਇਹਦੇ ਨਾਲ ਹੀ ਆਟੋ ਇਮਿਊਨ ਡਿਜ਼ੀਜ਼ ਦਾ ਸ਼ੁਰੂਆਤ ਹੋ ਜਾਂਦੀ ਹੈ ਸਰ ਇਹ ਤੁਹਾਨੂੰ ਜਾਣਦੇ ਹੋ ਤੁਸੀਂ ਕਿ 70-80% ਜਿਹੜੀ ਇਮਿਊਨ ਸਿਸਟਮ ਸਾਡਾ ਬੋਡੀ ਦਾ ਹੈਗਾ ਆ ਉਹ ਸਾਡੇ ਐਲੀਮੈਂਟਰੀ ਕਨਾਲ ਦੇ ਵਿੱਚ ਗੱਟ ਦੇ ਵਿੱਚ ਹੁੰਦਾ ਹੈ ਗੱਟ ਕਰਦੀ ਕੀ ਆ ਗੱਟ ਸਾਡੇ ਸਿਸਟਮ ਦੇ ਵਿੱਚ ਸਾਡੇ ਖਾਣੇ ਨੂੰ ਅਬਜ਼ੋਰਬ ਕਰਦੀ ਆ ਡਾਈਜੈਸਟ ਕਰਦੀ ਆ ਅਸਿਮੀਲੇਟ ਕਰਦੀ ਆ ਡਿਸਟਰੋਏ ਵੀ ਕਰਦੀ ਆ ਅਤੇ ਐਲੀਮੀਨੇਟ ਵੀ ਕਰਦੀ ਟੋਕਸਿਨਸ ਨੂੰ ਅਤੇ ਰੈਗੂਲਰ ਪਾਣੀ ਅਤੇ ਇਲੈਕਟ੍ਰੋਲਾਈਟ ਨੂੰ ਰੈਗੂਲੇਟ ਵੀ ਕਰਦੀ ਹੈਗੀ ਆ ਬੈਲੈਂਸ ਕਰਦੀ ਆ ਅਤੇ ਜਿਹੜੇ ਸਾਡੇ ਮਾਈਕਰੋਬਾਇਓਮ ਹੈ ਜਿਹੜੇ ਸਾਡੇ ਫਰੈਂਡਲੀ ਬੈਕਟੀਰੀਆ ਹੈਗੇ ਆ ਉਹਨਾਂ ਨੂੰ ਹਾਰਬਰ ਕਰਦੀ ਆ ਅਤੇ ਇਹ ਸਾਡੇ ਬ੍ਰੇਨ ਦੇ ਨਾਲ ਕਨੈਕਟ ਕਰਦੀ ਆ ਅਤੇ ਕਮਿਊਨੀਕੇਟ ਕਰਦੀ ਆ ਥਰੂ ਐਂਡ ਫਰੋ ਉੱਪਰ ਵੀ ਕਮਿਊਨੀਕੇਟ ਕਰਦੀ ਆ ਔਰ ਬ੍ਰੇਨ ਵੀ ਥਰੂ ਮਤਲਬ ਮੀਡੀਏਟ ਕਰਦਾ ਹੈਗਾ ਆ ਨੀਚੇ ਗੱਟ ਨੂੰ ਸੋ ਇਸ ਤਰ੍ਹਾਂ ਇਹ ਸਾਰੀ ਕਮਿਊਨੀਕੇਸ਼ਨ ਵੀ ਇਹਦੇ ਥਰੂ ਹੁੰਦੀ ਹੈਗੀ ਆ ਅਤੇ ਇਹ ਜਿਹੜੀ ਸਾਡੀ ਗੱਟ ਹੈਗੀ ਆ ਇਮਿਊਨਿਟੀ ਹੈਗੀ ਆ ਇਹ ਤਕਰੀਬਨ 5 ਤਰੀਕਿਆਂ ਦੇ ਨਾਲ ਸਾਡੀ ਬੋਡੀ ਨੂੰ ਇਫੈਕਟ ਕਰਦੀ ਹੈਗੀ ਆ ਇੱਕ ਤਾਂ ਹੈ ਗਾਲਟ ਗੈਸਟ ਐਸੋਸੀਏਟਿਡ ਲਿੰਫੋਇਡ ਟਿਸ਼ੂ ਜਿਹੜਾ ਹੈਗਾ ਆ ਉਹ ਡਿਫੈਂਸ ਮਕੈਨਿਜ਼ਮ ਇਹਦੇ ਵਿੱਚ ਸਾਰੇ ਜਿਹੜੇ ਸੈਲਸ ਹੈਗੇ ਲਿੰਫੋਇਡ ਟਿਸ਼ੂ ਦੇ ਵਿੱਚ ਸੈਲਸ ਬਣਦੇ ਆ ਇਮਿਊਨਿਟੀ ਦੇ ਸੈੱਲ ਹੁੰਦੇ ਆ ਔਰ ਟਾਈਟ ਜੰਕਸ਼ਨ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਆ ਕਿ ਉਹ ਉਹਨਾਂ ਦੇ ਵਿੱਚ ਇੰਟੈਗ੍ਰਿਟੀ ਜਿਹੜੀ ਹੈਗੀ ਆ ਉਹਨਾਂ ਦੀ ਇੰਟੈਗ੍ਰਿਟੀ ਟੁੱਟ ਜਾਂਦੀ ਆ ਉਹਦੇ ਨਾਲ ਵੀ ਇਹ ਇਮਿਊਨਿਟੀ ਜਿਹੜੀ ਆ ਅਫੈਕਟ ਕਰਦੀ ਆ ਇਹ ਮਿਕਿਊਜ਼ਲ ਆਈ ਜੀ ਏ ਆ ਜਿਹੜੀ ਵੀ ਲਾਈਨਿੰਗ ਹੈਗੀ ਆ ਉਹਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਇਮਿਊਨੋਗਲੋਬੁਲਿਨ ਹੁੰਦੀ ਆ ਉਹਦਾ ਨਾਂ ਏ ਹੈ ਜਿਹੜੀ ਕਿ ਇਮੀਜੀਏਟ ਜਿਹੜਾ ਐਂਟੀਬੋਡੀਜ਼ ਬਣਾ ਕੇ ਅਤੇ ਉਹ ਜਿਹੜਾ ਸਾਡਾ ਹਮਲਾਵਰ ਹੈਗਾ ਜਾਂ ਬੈਕਟੀਰੀਆ ਹੈਗਾ ਜਾਂ ਮਾਈਕਰੋ ਔਰਗੈਨਿਜ਼ਮ ਹੈ ਉਹਨੂੰ ਦੇਅਰ ਐਂਡ ਦੈਨ ਉਹਦੇ ਉੱਤੇ ਟੈਕਲ ਕਰ ਲੈਂਦੀ ਹੈਗੀ ਆ ਜੇ ਸਾਡੇ ਫਰੈਂਡਲੀ ਬੈਕਟੀਰੀਆ ਹੈਗੇ ਆ ਜਿਹੜੀ ਕਿ 70-80% ਜਿਸ ਤਰ੍ਹਾਂ ਮੈਂ ਦੱਸਿਆ ਕਿ ਇਮਿਊਨਿਟੀ ਇਹ ਸਾਨੂੰ ਦਿੰਦੇ ਹੈਗੇ ਆ ਇਹੀ ਜਿਹੜੇ ਬੈਕਟੀਰੀਆ ਹੈਗੇ ਆ ਇਹਨਾਂ ਕੋਲ ਸਾਡੀ ਸਾਰੀ ਬੋਡੀ ਦਾ 99% ਜੀਨੋਮ ਹੈ ਜੈਨੇਟਿਕ ਮਟੀਰੀਅਲ ਜਿੰਨਾ ਵੀ ਸਾਡੇ ਬੋਡੀ ਦਾ ਹੈ ਉਹ ਸਾਰਾ ਦੇ ਸਾਰਾ ਸਾਡੀ ਇਹਨਾਂ ਮਾਈਕਰੋ ਔਰਗੈਨਿਜ਼ਮ ਦੇ ਵਿੱਚ ਮਾਈਕਰੋਬਾਇਓਮ ਦੇ ਵਿੱਚ ਹੈਗਾ ਆ ਔਰ 60% ਵਿਟਾਮਿਨ ਕੇ ਜਿਹੜਾ ਹੈਗਾ ਆ ਉਹ ਸਾਡੀ ਬੋਡੀ ਦੇ ਵਿੱਚ ਇਸ ਜਗ੍ਹਾ 'ਤੇ ਸਾਡੇ ਇੰਟੈਸਟਾਈਨ ਦੇ ਵਿੱਚ ਪੈਦਾ ਹੁੰਦਾ ਆ 40% ਬਾਇਓਟਿਨ ਹੈਗੀ ਆ ਜਿਹੜੀ ਕਿ ਵਿਟਾਮਿਨ 8 ਕਹਿੰਦੇ ਹਾਂ ਅਸੀਂ ਉਹ ਪੈਦਾ ਹੁੰਦਾ ਹੈ ਅਤੇ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਆ ਨਿਊਰੋ ਟਰਾਂਸਮਿਟਰਸ ਉਹ ਵੀ ਇਹਦੇ ਸਾਡੀ ਬੋਡੀ ਦੇ ਵਿੱਚ ਜਿਸ ਤਰ੍ਹਾਂ ਸੀਰੋਟੋਨਨ ਹੈ ਡੋਪਾਮੀਨ ਹੈ ਇਹ ਸਾਰੇ ਜਿਹੜੇ ਨਿਊਰੋ ਟਰਾਂਸਮਿਟਰਸ ਹੈਗੇ ਆ ਇਹ ਮੋਸਟਲੀ ਸਾਡੇ ਗੱਟ ਦੇ ਵਿੱਚ ਹੀ ਪੈਦਾ ਹੁੰਦੇ ਆ ਜਿਹੜੇ ਕਿ ਸਾਡੇ ਬ੍ਰੇਨ ਨੂੰ ਅਫੈਕਟ ਕਰਦੇ ਹੈਗੇ ਆ ਫਿਰ ਆ ਜਾਂਦਾ ਸਟੋਮਿਕ ਐਸਿਡ ਸਟੋਮਿਕ ਐਸਿਡ ਜਿਹੜਾ ਕਿ ਬਹੁਤ ਹੀ ਇੰਪੋਰਟੈਂਟ ਹੈਗਾ ਆ ਹਾਈਡਰੋਕਲੋਰਿਕ ਐਸਿਡ ਸਾਡੇ ਸਟੋਮਿਕ ਦੇ ਵਿੱਚ ਹੈਗਾ ਆ ਉਹ ਫਸਟ ਲਾਈਨ ਆਫ ਡਿਫੈਂਸ ਜਿਹੜੀ ਹੈਗੀ ਆ ਉਹ ਐਕਟ ਕਰਦਾ ਹੈਗਾ ਆ ਕੋਈ ਵੀ ਬੈਕਟੀਰੀਆ ਵਾਇਰਸ ਜੋ ਹੈ ਜੋ ਸਾਡੇ ਅਸੀਂ ਖਾਂਦੇ ਹੈਗੇ ਹਾਂ ਭੋਜਨ ਉਹਦੇ ਵਿੱਚ ਜੇ ਚਲੇ ਵੀ ਜਾਵੇ ਤਾਂ ਸਾਡਾ ਜਿਹੜਾ ਸਟੋਮਿਕ ਐਸਿਡ ਹੈਗਾ ਆ ਉਹ ਉਹਨਾਂ ਨੂੰ ਡਿਸਟਰੋਏ ਕਰ ਦਿੰਦਾ ਆ ਤੁਹਾਡੀ ਜਾਣਕਾਰੀ ਦੇ ਲਈ ਮੈਂ ਦੱਸ ਦੇਵਾਂ ਕਿ ਇਹ ਜਿਹੜਾ ਸਾਡੇ ਬੋਡੀ ਦਾ ਸਟੋਮਿਕ ਐਸਿਡ ਹੈਗਾ ਆ ਇਹਦੀ ਪੀ ਐੱਚ ਜਿਹੜੀ ਹੈ
ਤਕਰੀਬਨ 1 ਜਾਂ 2 ਜਾਂ 3 ਤੱਕ ਹੁੰਦੀ ਹੈਗੀ ਆ। 1 ਜਾਂ 2 ਤੇ ਜਿਹੜੀ ਪੀਐਚ ਹੈਗੀ ਆ ਇਹ ਜਿਹੜੀ ਬੈਟਰੀ ਦਾ ਜਿਹੜੀ ਸਾਡੀ ਕਾਰਾਂ ਦੀ ਬੈਟਰੀ ਹੈ ਉਹਦੇ ਐਸਿਡ ਦੇ ਇਕੁਇਵਲੈਂਟ ਹੁੰਦਾ ਹੈਗਾ ਆ। ਔਰ ਇਹਦਾ ਮਤਲਬ ਇਹ ਆ ਕਿ ਜੇ ਇਹਦੇ ਵਿੱਚ ਉਂਗਲ ਅਸੀਂ ਭਿਗੋ ਦਈਏ ਤਾਂ ਉਂਗਲ ਸਾਡੀ ਸਾਰੀ ਜਲ ਜਾਏਗੀ। ਤੋ ਇੰਨਾ ਸਟਰੋਂਗ ਹੁੰਦਾ ਆ। ਔਰ ਪਰ ਇਹ ਸਾਡੇ ਸਟਮਕ ਨੂੰ ਇਫੈਕਟ ਨਹੀਂ ਕਰਦਾ ਕਿਉਂਕਿ ਸਟਮਕ ਦੇ ਵਿੱਚ ਖਾਸ ਤਰ੍ਹਾਂ ਦੀ ਜਿਹੜੀ ਝਿੱਲੀ ਹੈਗੀ ਆ ਪਰਾਈਟਲ ਲੇਅਰ ਹੈਗੀ ਆ ਉਹ ਉਹਦੇ ਵਿੱਚ ਮਿਊਕਸ ਮੈਂਬਰੇਨ ਹੈ ਮਿਊਸਿਨ ਹੁੰਦੀ ਆ ਉਹ ਇਹਨੂੰ ਮਤਲਬ ਸਾਡੇ ਬੋਡੀ ਦੇ ਵਿੱਚ ਇਫੈਕਟ ਨਹੀਂ ਕਰਨ ਦਿੰਦੀ। ਸਾਡੇ ਸੈਲਸ ਜਿਹੜੇ ਹੈਗੇ ਆ ਉਹਨਾਂ ਨੂੰ ਇੰਨਾ ਐਸਿਡ ਜਿਹੜਾ ਹੈਗਾ ਆ ਉਹ ਇਫੈਕਟ ਨਹੀਂ ਕਰਦਾ। ਪਰ ਜਦੋਂ ਇਹ ਐਸਿਡ ਡਕਾਰ ਦੇ ਨਾਲ ਜਾਂ ਉਲਟੀ ਦੇ ਨਾਲ ਉੱਪਰ ਆ ਜਾਂਦਾ ਆ ਤੇ ਸਾਡੇ ਜਲਨ ਹੋਣ ਲੱਗਦੀ ਆ ਉੱਪਰਲੇ ਹਿੱਸੇ ਦੇ ਵਿੱਚ ਐਸੋਫੇਗਸ ਦੇ ਵਿੱਚ ਉਦੋਂ ਇਹ ਇਫੈਕਟ ਕਿਉਂਕਿ ਉੱਥੇ ਉਹ ਜਿਹੜਾ ਪ੍ਰੀਵੈਂਟਿਵ ਸਿਸਟਮ ਹੈਗਾ ਆ ਉਹ ਹੁੰਦਾ ਨਹੀਂ ਹੈ ਇਸ ਕਰਕੇ ਉਹ ਉੱਥੇ ਇਫੈਕਟ ਕਰ ਦਿੰਦੀ ਹੈਗੀ ਆ। ਇਹ ਲੀਕੀ ਗੱਟ ਕਿਉਂ ਕਿਸ ਤਰ੍ਹਾਂ ਕਾਜ਼ ਹੁੰਦੀ ਆ ਜਿਹੜੀ ਲੀਕ ਮੈਂ ਤੁਹਾਨੂੰ ਲੀਕੀ ਗੱਟ ਦੱਸਿਆ ਹੈ ਕਿ ਲੀਕੀ ਗੱਟ ਸਭ ਤੋਂ ਜ਼ਿਆਦਾ ਇੰਪੋਰਟੈਂਟ ਫੈਕਟਰ ਹੈਗਾ ਆ ਇਸ ਆਟੋਇਮਿਊਨ ਡਿਜ਼ੀਜ਼ ਦਾ। ਉਹਦੇ ਕਾਰਨ ਕੀ ਆ ਕਿਸ ਤਰ੍ਹਾਂ ਕੈਮੀਕਲ ਕੰਟੇਨਿੰਗ ਟੋਕਸਿਨਸ ਲਾਈਕ ਪੈਰਾਪਲਾਸਟਿਕਸ ਇਹ ਜਦੋਂ ਅਸੀਂ ਲੈਂਦੇ ਹੈਗੇ ਹਾਂ ਟੋਕਸਿਨਸ ਦੇ ਨਾਲ ਵੀ ਇਹ ਜਿਹੜੀ ਲੀਕੀ ਗੱਟ ਆ ਹੋ ਜਾਂਦੀ ਆ ਔਰ ਜਿਹੜੀ ਇੰਟੈਗ੍ਰਿਟੀ ਆਫ ਟਾਈਟ ਜੰਕਸ਼ਨਸ ਹੈਗੀ ਆ ਉਹ ਡਿਸਟਰਬ ਹੋ ਜਾਂਦੀ ਹੈ। ਸ਼ੂਗਰ ਜਿਹੜੀ ਆ ਸਭ ਤੋਂ ਵੱਡੀ ਕਲਪ੍ਰਿਟ ਹੈਗੀ ਆ। ਪੈਸਟੀਸਾਈਡਸ ਹੈ ਗਲੈਡ ਇਨ ਗਲੂਟਨ ਹੈਗੀ ਆ ਜਿਹੜੀ ਕਣਕ ਦੇ ਵਿੱਚ ਗਲੂਟਨ ਅੱਜ ਕੱਲ੍ਹ ਤੁਹਾਨੂੰ ਦੱਸਦੇ ਹਾਂ ਕਿ ਸਭ ਤੋਂ ਵੱਡਾ ਕਾਰਨ ਬਣਦਾ ਹੈ। ਜੀ ਐਮ ਓ ਫੂਡਸ ਹੈਗੇ ਆ ਕੈਂਡੀਡਾ ਓਵਰ ਗਰੋਥ ਹੈਗੀ ਆ ਮੈਡੀਕੇਸ਼ਨ ਜਿਹੜੇ ਜਿੰਨੇ ਵੀ ਅਸੀਂ ਜੋੜਾਂ ਦੀਆਂ ਬਿਮਾਰੀਆਂ ਦੇ ਦਰਦਾਂ ਦੀਆਂ ਗੋਲੀਆਂ ਖਾਂਦੇ ਹਨ ਸੇਡ ਬਰੂਫਨ ਵਗੈਰਾ ਆਪਣੇ ਡਿਕਲੋਮੋਲ ਵਗੈਰਾ ਇਹ ਸਾਰੀਆਂ ਜਿਹੜੀਆਂ ਹੈਗੀਆਂ ਐਸਪਰੀਨ ਹੈ ਅਤੇ ਐਂਟੀਸਿਡ ਅਤੇ ਐਂਟੀਬਾਇਓਟਿਕਸ ਹੈਗੇ ਆ ਇਹ ਸਾਰੀਆਂ ਬਿਮਾਰੀਆਂ ਮਤਲਬ ਮੈਡੀਸਨ ਜਿਹੜੀਆਂ ਹੈਗੀਆਂ ਆ ਇਹ ਇਸ ਲੀਕੀ ਗੱਟ ਨੂੰ ਹੋਣ ਦੇ ਵਿੱਚ ਬਹੁਤ ਸਹਾਇਤਾ ਕਰਦੀਆਂ ਹੈ। ਫਿਰ ਕਈ ਇਨਫੈਕਸ਼ਨਸ ਹੈਗੀਆਂ ਆ ਜੇ ਬਹੁਤ ਸਾਰੀ ਐਕਸਰਸਾਈਜ਼ ਜਿਹੜੀ ਮੋਡਰੇਟ ਤੋਂ ਜ਼ਿਆਦਾ ਸਵੀਅਰ ਐਕਸਰਸਾਈਜ਼ ਕਰਦੇ ਆ ਕਈ ਉਹ ਵੀ ਇਹਦਾ ਕਾਰਨ ਬਣਦੀ ਹੈ। ਫਿਰ ਸਾਡੇ ਦਿਮਾਗ ਦੇ ਉੱਤੇ ਸਟ੍ਰੈਸ ਹੈ ਜਿਹੜਾ ਕਿ ਸਟ੍ਰੈਸ ਹਾਰਮੋਨ ਪੈਦਾ ਕਰਦੇ ਆ ਔਰ ਉਹਦੇ ਨਾਲ ਵੀ ਇਹ ਜ਼ਿਆਦਾ ਹੁੰਦਾ। ਕਈ ਵਾਰੀ ਫੂਡ ਅਲਰਜਨਸ ਹੈਗੇ ਆ ਕਈ ਵਾਰੀ ਫੂਡ ਜਿਹੜਾ ਸਾਡਾ ਅਸੀਂ ਖਾਂਦੇ ਹਾਂ ਉਸ ਉਹਦੇ ਵਿੱਚ ਜ਼ਿਆਦਾ ਸੈਂਸਿਟਿਵਿਟੀਜ਼ ਹੁੰਦੀਆਂ ਔਰ ਉਹ ਫੂਡ ਸਾਨੂੰ ਹਜ਼ਮ ਨਹੀਂ ਹੁੰਦਾ ਔਰ ਉਹਦੇ ਕਰਕੇ ਵੀ ਇਹ ਪ੍ਰੋਬਲਮ ਹੋ ਜਾਂਦੀ ਹੈ। ਕਈ ਵਾਰੀ ਸਾਡੀ ਖੁਰਾਕ ਜਿਹੜੀ ਅਸੀਂ ਬਾਹਰੋਂ ਖੁਰਾਕ ਖਾਂਦੇ ਹਾਂ ਜਿਹੜੀ ਸਾਡੀ ਪ੍ਰਿਜ਼ਰਵੇਟਿਵਸ ਜਿਹਦੇ ਵਿੱਚ ਹੁੰਦੇ ਆ ਜਾਂ ਐਡੀਟਿਵਸ ਰੱਖੇ ਪਾਏ ਹੁੰਦੇ ਆ ਉਹਦੇ ਸ਼ੈਲਫ ਲਾਈਫ ਵਧਾਉਣ ਦੇ ਲਈ ਉਹ ਸਾਰੇ ਕੈਮੀਕਲਸ ਜਿਹੜੇ ਹੈਗੇ ਆ ਉਹ ਇਹਨੂੰ ਲੀਕੀ ਗੱਟ ਨੂੰ ਬਣਨ ਦੇ ਵਿੱਚ ਬਹੁਤ ਹੈਲਪ ਕਰਦੇ ਹੈਗੇ ਆ। ਕਿਹੜੇ ਬੋਡੀ ਦੇ ਪਾਰਟ ਹੈਗੇ ਆ ਜਿਹੜੇ ਕਿ ਇਫੈਕਟ ਹੁੰਦੇ ਆ? ਮੇਰਾ ਖਿਆਲ ਆ ਕਿ ਕੋਈ ਵੀ ਪਾਰਟ ਐਸਾ ਨਹੀਂ ਹੈ ਜਿਹੜਾ ਕਿ ਇਹਦੇ ਅਸਰ ਤੋਂ ਬਚਿਆ ਹੋਵੇ। ਜਿੰਨੀਆਂ ਵੀ ਗਲੈਂਡਸ ਹੈਗੀਆਂ ਮਸਲਸ ਹੈ ਨਰਵਸ ਹੈ ਟ੍ਰੇਕੀਆ ਹੈ ਬਲੱਡ ਅਤੇ ਬਲੱਡ ਵੈਸਲਸ ਹੈਗੀਆਂ ਹਾਰਟ ਸਕਿਨ ਐਸੋਫੇਗਸ ਲਿਵਰ ਕਿਡਨੀ ਯੂਟਰਸ ਓਵਰੀ ਸਰਵਿਕਸ ਬ੍ਰੇਨ ਆਈਜ ਮਾਊਥ ਸਪਾਈਨਲ ਕੋਰਡ ਥਾਇਰਾਇਡ ਲੰਗ ਸਟੋਮਕ ਜੁਆਇੰਟਸ ਪੈਂਕਰੀਆਸ ਲਾਰਜ ਇੰਟੈਸਟਾਈਨ ਸਮਾਲ ਇੰਟੈਸਟਾਈਨ ਬਲੈਡਰ ਵਜਾਈਨਾ ਇਹ ਸਾਰੇ ਹੀ ਔਰਗਨ ਜਿੰਨੇ ਵੀ ਸਾਡੇ ਬੋਡੀ ਦੇ ਔਰਗਨ ਹੈਗੇ ਆ ਸਾਰੇ ਹੀ ਇਫੈਕਟ ਹੁੰਦੇ ਆ ਇਸ ਆਟੋਮੀਨ। ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਇਹ ਬਿਮਾਰੀ ਜਿਹੜੀ ਹੈਗੀ ਆ ਬਹੁਤ ਹੀ ਘਾਤਕ ਹੈਗੀ ਆ ਔਰ ਇਹਦੇ ਇਹ ਇਸ ਬਿਮਾਰੀ 'ਤੇ ਜਿੰਨੇ ਲੋਕ ਮਰਦੇ ਹੈਗੇ ਆ ਉਹ ਨਾ ਤਾਂ ਕੈਂਸਰ ਅਤੇ ਨਾ ਆਪਣੇ ਹਾਰਟ ਡਿਜ਼ੀਜ਼ ਤੋਂ ਵੀ ਜ਼ਿਆਦਾ ਘਾਤਕ ਬਿਮਾਰੀ ਹੈ ਔਰ ਇਹਨੂੰ ਪਰ ਇੰਨੀ ਇੰਪੋਰਟੈਂਸ ਨਹੀਂ ਦਿੱਤੀ ਕਿਉਂਕਿ ਸਾਰੇ ਸਿਸਟਮ ਜਦੋਂ ਇਹ ਸਾਰੇ ਸਿਸਟਮਸ ਨੂੰ ਅਨੁਭਵ ਕਰਦੀ ਹੈਗੀ ਆ ਤਾਂ ਇਹਦੇ ਪੇਸ਼ੈਂਟਸ ਜਿਹੜੇ ਹੈਗੇ ਆ ਉਹ ਸਾਰੀਆਂ ਬਿਮਾਰੀਆਂ ਤੋਂ ਜ਼ਿਆਦਾ ਹੁੰਦੇ ਹੈਗੇ ਆ। ਅਤੇ ਇਹ ਸ਼ਕਲ ਜਿਹੜੀ ਹੈ ਇਹ ਰੂਮੇਟੋਇਡ ਆਰਥਰਾਈਟਸ ਦੀ ਹੈ ਜਿਹਦੇ ਵਿੱਚ ਕਿ ਸਾਰੇ ਜਿਹੜੇ ਹੱਥਾਂ ਦੇ ਜੁਆਇੰਟਸ ਹੈਗੇ ਆ ਕਿਸ ਤਰ੍ਹਾਂ ਡਿਫੋਰਮਡ ਹੋ ਗਏ ਹੈਗੇ ਆ ਇਹ ਤੁਹਾਨੂੰ ਸ਼ਕਲ ਤੋਂ ਪਤਾ ਲੱਗ ਸਕਦਾ ਹੈਗਾ ਆ। ਫਿਰ ਆਹ ਹੈ SLE ਹੈ ਸਿਸਟੈਮਿਕ ਲੂਪਸ ਐਰੀਥਰੋਮੇਟੋਸਿਸ ਮੈਲਰ ਰੈਸ਼ ਹੈ ਇਸ ਤਰ੍ਹਾਂ ਦੀ ਜਿਹੜੀ ਮੂੰਹ ਦੇ ਉੱਤੇ ਰੈਸ਼ ਹੋ ਜਾਂਦੀ ਆ ਲਾਲ ਰੰਗ ਦੀ ਆ ਜਿਹੜੀ ਇਹ ਇਹਨੂੰ ਅਸੀਂ SLE ਕਹਿੰਦੇ ਹੈਗੇ ਆ ਇਹ ਵੀ ਕਨੈਕਟਿਵ ਟਿਸ਼ੂ ਡਿਜ਼ੀਜ਼ ਹੈਗੀ ਆ ਔਰ ਇਹ ਆਟੋਇਮਿਊਨ ਡਿਜ਼ੀਜ਼ ਹੁੰਦੀ ਹੈਗੀ ਆ। ਬਹੁਤੇ ਲੋਕਾਂ ਦੇ ਤੁਸੀਂ ਇਹ ਦੇਖਿਆ ਹੋਊਗਾ ਕਿ ਇਸ ਤਰ੍ਹਾਂ ਦੀ ਮੈਲਰ ਜਿਹੜੀ ਰੈਸ਼ ਹੋ ਜਾਂਦੀ ਹੈਗੀ ਆ। ਇਹ ਸੋਗਰਨ ਸਿੰਡਰੋਮ ਹੈ ਇਹਦੇ ਵਿੱਚ ਜਿਹੜੀਆਂ ਡਰਾਈ ਆਈਜ਼ ਅੱਖਾਂ ਬੜੀਆਂ ਖੁਸ਼ਕ ਹੋ ਜਾਂਦੀਆਂ ਹੈਗੀਆਂ ਮੂੰਹ ਬੜਾ ਡਰਾਈ ਹੋ ਜਾਂਦਾ ਹੈਗਾ ਆ ਥੁੱਕ ਨਹੀਂ ਬਣਦਾ ਹੈਗਾ ਆ
ਇਹ ਵੀ ਇਹਦੇ ਵਿੱਚ ਵੀ ਜਿਹੜੀ ਲੈਕਰੀਮਲ ਔਰ ਸਲੇਵਰੀ ਗਲੈਂਡਸ ਹੈਗੀਆਂ ਆ ਉਹਦੀ ਡਿਸਟਰਕਸ਼ਨ ਹੋ ਜਾਂਦੀ ਆ ਔਰ ਸਾਡਾ ਜਿਹੜੇ ਟੀਅਰਸ ਹੈਗੇ ਆ ਉਹ ਨਹੀਂ ਬਣਦੇ ਤੇ ਸਾਡੇ ਮੂੰਹ 'ਚ ਥੁੱਕ ਨਹੀਂ ਬਣਦਾ ਔਰ ਇਹ ਬਿਮਾਰੀ ਜਿਹੜੀ ਹੈਗੀ ਆ ਬਹੁਤ ਭਿਆਨਕ ਹੈਗੀ ਆ ਔਰ ਇਹਦੇ ਨਾਲ ਬਹੁਤ ਸਾਰੀ ਡਿਸੇਬਿਲਿਟੀ ਜਿਹੜੀ ਹੈਗੀ ਆ ਉਹ ਹੁੰਦੀ ਹੈਗੀ ਆ ਫਿਰ ਹੀਲਿੰਗ ਅਖੀਰ ਦੇ ਵਿੱਚ ਇਹ ਆ ਕਿ ਹੀਲਿੰਗ ਕਿੱਦਾਂ ਹੋਣੀ ਆ ਇਹ ਕਿਉਂਕਿ ਇਸ ਦੀ ਜਿਹੜੀ ਦਵਾਈ ਹੈਗੀ ਆ ਉਹ ਕੋਈ ਖਾਸ ਐਲੋਪੈਥੀ ਦੇ ਵਿੱਚ ਨਹੀਂ ਹੈ ਤੇ ਇਹ ਸਿਰਫ ਇੱਕ ਸਾਡੇ ਲਾਈਫ ਸਟਾਈਲ ਨੂੰ ਇੰਪਰੂਵ ਕਰਨ ਦੇ ਨਾਲ ਹੀ ਅਸੀਂ ਇਹ ਨੂੰ ਠੀਕ ਹੋ ਸਕਦੇ ਹਾਂ ਹੀਲਿੰਗ ਕੈਨ ਟੇਕ ਅਪ ਟੂ 3 ਈਅਰ 3 ਸਾਲ ਲੱਗ ਸਕਦੇ ਆ ਇਹਨੂੰ ਹੀਲਿੰਗ ਹੋਣ ਦੇ ਵਿੱਚ ਔਰ ਜਿਹੜੇ ਫਾਲੋਇੰਗ ਸਟੈਪਸ ਹੈਗੇ ਆ ਇਹ ਸਭ ਤੋਂ ਪਹਿਲਾ ਸਟੈਪ ਕਿਹੜਾ ਹੈਗਾ ਆ ਰਿਮੂਵ ਦਾ ਬੈਡ ਜਿਹੜੀਆਂ ਚੀਜ਼ਾਂ ਗਲਤ ਅਸੀਂ ਖਾਂਦੇ ਹੈਗੇ ਹਾਂ ਜਾਂ ਗਲਤ ਦਾ ਇਸਤੇਮਾਲ ਕਰਦੇ ਹੈਗੇ ਹਾਂ ਉਹਨਾਂ ਨੂੰ ਅਸੀਂ ਰਿਮੂਵ ਕਰਨਾ ਹੈ ਉਹ ਗਲਤ ਚੀਜ਼ਾਂ ਕਿਹੜੀਆਂ ਹੈ ਆਲ ਫੂਲ ਫੂਡ ਅਲਰਜੀਸ ਜਿਹੜੇ ਜਿਹੜੇ ਖਾਣੇ ਦੇ ਵਿੱਚ ਅਲਰਜੀ ਪੈਦਾ ਕਰਨ ਵਾਲੇ ਸਾਡੇ ਖਾਣੇ ਹੈਗੇ ਆ ਉਹਨਾਂ ਨੂੰ ਅਸੀਂ ਨਹੀਂ ਲੈਣਾ ਫਿਰ ਜਿੰਨੇ ਟੌਕਸਿਨਸ ਹੈਗੇ ਆ ਕੈਮੀਕਲਸ ਹੈਗੇ ਆ ਉਹ ਅਸੀਂ ਆਪਣੇ ਖੁਰਾਕ ਦੇ ਵਿੱਚੋਂ ਖਾਣੇ ਦੇ ਵਿੱਚੋਂ ਬੰਦ ਕਰਨੇ ਹੈਗੇ ਆ ਜਿੰਨੀਆਂ ਇਨਫੈਕਸ਼ਨਸ ਹੈਗੀਆਂ ਕੋਈ ਵੀ ਇਨਫੈਕਸ਼ਨ ਜੇ ਸਾਡੀ ਬੋਡੀ ਦੇ ਵਿੱਚ ਹੈਗੀ ਆ ਉਹਦਾ ਚੈੱਕ ਕਰਾ ਕੇ ਉਹਨੂੰ ਉਹ ਤੋਂ ਛੁਟਕਾਰਾ ਪਾਉਣਾ ਹੈਗਾ ਇਨਫਲੇਮੇਸ਼ਨਸ ਹੈ ਜੇ ਸਾਡੀ ਬੋਡੀ ਦੇ ਵਿੱਚ ਕਿਤੇ ਵੀ ਇਨਫਲੇਮੇਸ਼ਨ ਬੋਡੀ ਦੇ ਵਿੱਚ ਕਿਤੇ ਵੀ ਹੈ ਉਹਨੂੰ ਉਹ ਤੋਂ ਛੁਟਕਾਰਾ ਪਾਉਣਾ ਹੈ ਫਿਰ ਸਾਡੇ ਜ਼ਿੰਦਗੀ ਦੇ ਵਿੱਚ ਜਿਹੜੇ ਬੈਡ ਪੀਪਲ ਹੈ ਬੈਡ ਪੀਪਲ ਨਹੀਂ ਮਤਲਬ ਜਿਹਨਾਂ ਨਾਲ ਸਾਡੀ ਨਹੀਂ ਬਣਦੀ ਜਿਹਨਾਂ ਕਰਕੇ ਸਾਨੂੰ ਸਟ੍ਰੈਸ ਹੁੰਦਾ ਜਿਹਨਾਂ ਲੋਕਾਂ ਕਰਕੇ ਜਾਂ ਰਿਲੇਸ਼ਨਸ਼ਿਪ ਕਰਕੇ ਸਾਨੂੰ ਉਹਨਾਂ ਤੋਂ ਵੀ ਛੁਟਕਾਰਾ ਪਾਉਣਾ ਆ ਜਾਂ ਉਹਨਾਂ ਨਾਲ ਸਾਨੂੰ ਸਹਾਨੁਭੂਤੀ ਰੱਖਣੀ ਹੈ ਜਾਂ ਉਹਨਾਂ ਦੇ ਨਾਲ ਪ੍ਰੇਮ ਕਰਨਾ ਹੈ ਇਸ ਤਰ੍ਹਾਂ ਦੇ ਨਾਲ ਅਸੀਂ ਇਹ ਜਿਹੜੀ ਬੈਡ ਚੀਜ਼ ਜਿਹੜਾ ਇਫੈਕਟ ਹੈ ਸਾਡੀ ਬੋਡੀ ਦੇ ਉੱਤੇ ਉਹਨੂੰ ਅਸੀਂ ਰਿਮੂਵ ਕਰਨਾ ਹੈ ਦੂਜਾ ਹੈ ਰਿਪਲੇਸ ਐਂਡ ਰਿਪੇਅਰ ਜਿਹੜੀ ਚੀਜ਼ ਮਤਲਬ ਰਿਪਲੇਸ ਕਰਨ ਵਾਲੀ ਹੈ ਉਹਨੂੰ ਅਸੀਂ ਰਿਪਲੇਸ ਕਰ ਤੇ ਜਿਹੜੀ ਰਿਪੇਅਰ ਕਰਨ ਵਾਲੀ ਹੈ ਉਹਨੂੰ ਰਿਪੇਅਰ ਕਰਨਾ ਹੈ ਉਹ ਕਿਸ ਤਰ੍ਹਾਂ ਹੈ ਗੁੱਡ ਬੈਕਟੀਰੀਆ ਜਿਹੜੇ ਸਾਡੇ ਬੋਡੀ ਦੇ ਵਿੱਚ ਗੁੱਡ ਬੈਕਟੀਰੀਆ ਦੀ ਕਮੀ ਆ ਜਾਂਦੀ ਹੈ ਤਾਂ ਉਹ ਅਸੀਂ ਪ੍ਰੋਬਾਇਓਟਿਕਸ ਲੈ ਕੇ ਉਹਦੇ ਨਾਲ ਅਸੀਂ ਉਹ ਘਾਪਾ ਪੂਰਾ ਕਰਨਾ ਹੈਗਾ ਆ ਗੁੱਡ ਗੱਟ ਨਿਊਟ੍ਰੀਐਂਟਸ ਜਿਹੜੇ ਨਿਊਟ੍ਰੀਐਂਟਸ ਦੇ ਨਾਲ ਸਾਡੀ ਜਿਹੜੀ ਗੱਟ ਹੈਗੀ ਆ ਉਹ ਹੈਲਦੀ ਰਹਿ ਸਕੇ ਉਹ ਉਹਨੂੰ ਇਸਤੇਮਾਲ ਕਰਨਾ ਹੈ ਫਿਰ ਫੂਡ ਨਿਊਟ੍ਰੀਐਂਟਸ ਜਿਹੜੇ ਸਾਡੇ ਫੂਡ ਦੇ ਵਿੱਚ ਨਿਊਟ੍ਰੀਐਂਟਸ ਦੀ ਕਮੀ ਹੈਗੀ ਆ ਉਹਨਾਂ ਨੂੰ ਅਸੀਂ ਸਪਲੀਮੈਂਟ ਕਰਨਾ ਹੈਗਾ ਆ ਇਨਵਾਇਰਮੈਂਟ ਨਿਊਟ੍ਰੀਐਂਟਸ ਜਿਹੜੇ ਹੈਗੇ ਆ ਉਹ ਵੀ ਅਸੀਂ ਲੈਣੇ ਆ ਜਿੱਦਾਂ ਵਿਟਾਮਿਨ ਡੀ ਹੈਗੇ ਆ ਵਾਟਰ ਹੈਗਾ ਆ ਇਹ ਸਾਫ਼ ਸੁਥਰਾ ਪਾਣੀ ਔਰ ਵਿਟਾਮਿਨ ਡੀ ਧੁੱਪ ਔਰ ਇਹ ਸਾਰੇ ਜਿਹੜੇ ਇਨਵਾਇਰਮੈਂਟ ਨਿਊਟ੍ਰੀਐਂਟਸ ਹੈ ਇਹਨਾਂ ਦਾ ਵੀ ਇਸਤੇਮਾਲ ਅਸੀਂ ਰਿਪਲੇਸ ਕਰਨਾ ਲੈਣਾ ਹੈਗਾ ਆ ਸਲੀਪ ਅਤੇ ਸਨਸ਼ਾਈਨ ਜਿਹੜੀ ਹੈ ਉਹ ਬੜੀ ਇੰਪੋਰਟੈਂਟ ਹੈਗੀ ਆ ਬੈਟਰ ਰਿਲੇਸ਼ਨਸ਼ਿਪ ਹੈਗੇ ਆ ਜਿਹਦੇ ਜੇ ਕਿਸੇ ਦੇ ਨਾਲ ਤੁਹਾਡਾ ਮਨ ਮੁਟਾਵ ਹੈ ਉਹਨੂੰ ਵੀ ਦੂਰ ਕਰਨਾ ਹੈ ਤਾਂ ਕਿ ਕੋਈ ਵੀ ਸਟ੍ਰੈਸਫੁੱਲ ਚੀਜ਼ ਸਾਡੇ ਵਿੱਚ ਨਾ ਹੋਵੇ ਇਹ ਸਾਰੀ ਰਿਪੇਅਰ ਦੇ ਵਿੱਚ ਸਾਨੂੰ ਭਾਗੀਦਾਰ ਹੋ ਜਾਂਦੀ ਹੈਗੀ ਆ ਫਿਰ ਰਿਸਟੋਰ ਐਂਡ ਮੇਨਟੇਨ ਕਰਨਾ ਹੈ ਹੀਲਿੰਗ ਫੇਜ਼ ਦੇ ਵਿੱਚ ਜਿਹੜੀ ਕਿ ਸੋਲਿਡ ਫਾਊਂਡੇਸ਼ਨ ਹੈਗੀ ਹੈਲਥ ਦੀ ਐਕਸਰਸਾਈਜ਼ ਰੈਸਟ ਅਤੇ ਪਰਪਜ਼ ਐਂਡ ਲਵ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਅਗਰ ਅਸੀਂ ਇਹਨਾਂ ਦਾ ਇਸਤੇਮਾਲ ਕਰਾਂਗੇ ਤਾਂ ਅਸੀਂ ਇਹਦੇ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੈਗੇ ਹਾਂ ਹੁਣ ਮੈਂ ਤੁਹਾਨੂੰ ਇੱਕ ਸਪੈਸ਼ਲ ਟ੍ਰੀਟਮੈਂਟ ਪ੍ਰੋਟੋਕੋਲ ਦੱਸਦਾ ਹੈ ਜਿਹੜਾ ਕਿ ਡਾਕਟਰ ਜੈਫਰੀ ਬਲੈਂਡ ਦਾ ਦਿੱਤਾ ਹੋਇਆ ਹੈ ਇਹਨੂੰ ਅਸੀਂ 5 R ਪ੍ਰੋਗਰਾਮ ਕਹਿੰਦੇ ਹੈਗੇ ਹਾਂ ਇਹ 5 R ਪ੍ਰੋਗਰਾਮ ਜਿਹੜਾ ਮੈਂ ਪਹਿਲਾਂ ਹੀਲਿੰਗ ਦਾ ਦੱਸਿਆ ਹੈ ਉਹਦੀ ਇਲੈਬੋਰੇਸ਼ਨ ਹੈਗੀ ਆ ਉਹਦੇ ਵਿੱਚ ਕੀ ਹੈ ਕਿ ਪਹਿਲਾਂ ਰਿਮੂਵ ਰਿਪਲੇਸ ਰੀਇਨਾਕੂਲੇਟ ਰਿਪੇਅਰ ਐਂਡ ਰੀਬੈਲੈਂਸ 5 R ਹੈਗੀਆਂ ਆ ਇਹ ਰੈਕਗਨਾਈਜ਼ ਹੈਗੀ ਹੈ ਮੋਸਟ ਇਨਫਲੇਮੇਟਰੀ ਕਮਸ ਫਰੋਮ ਦਾ ਗੱਟ ਕਿ ਜਿਹੜੀਆਂ ਵੀ ਬਿਮਾਰੀਆਂ ਸਾਡੀ ਗੱਟ ਜਿਹੜੀ ਸਾਡੀ ਐਲੀਮੈਂਟਰੀ ਕਨਾਲ ਦੇ ਵਿੱਚੋਂ ਆਉਂਦੀਆਂ ਹਨ ਉਹਨਾਂ ਨੂੰ ਰੀਬੈਲੈਂਸ ਕਰਨ ਦਾ ਉਹਨਾਂ ਨੂੰ ਠੀਕ ਕਰਨ ਦੇ ਲਈ ਇਹ 5 ਜਿਹੜੇ ਹੈਗੇ ਆ ਆਰਸ ਉਹ ਅਗਰ ਅਸੀਂ ਯੂਜ਼ ਕਰਦੇ ਹੈਗੇ ਹਾਂ ਤਾਂ ਉਹ ਅਸੀਂ ਆਪਣੀ ਇਸ ਬਿਮਾਰੀ ਤੋਂ ਛੁਟਕਾਰਾ ਨੈਚੁਰਲੀ ਪਾ ਸਕਦੇ ਹੈਗੇ ਹਾਂ ਉਹ ਕਿਸ ਤਰ੍ਹਾਂ ਹੈ ਰਿਮੂਵ ਕੀ ਕਰਨਾ ਹੈ ਰਿਮੂਵਿੰਗ ਟੌਕਸਿਨਸ ਇਨ ਦਾ ਫੂਡ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਹੈ ਕਿ ਜਿੰਨੇ ਵੀ ਟੌਕਸਿਨਸ ਫੂਡ ਦੇ ਵਿੱਚ ਹੈ ਕੈਮੀਕਲਸ ਹੈਗੇ ਆ ਉਹ ਸਾਰੇ ਅਸੀਂ ਰਿਮੂਵ ਕਰਨੇ ਆ ਇਰੀਟੈਂਟਸ ਟੂ ਦੀ ਗੱਟ ਲਾਈਨਿੰਗ ਹੈਗੇ ਆ ਜਿੰਨੇ ਵੀ ਇਰੀਟੈਂਟ ਹੈਗੇ ਆ ਉਹ ਸਾਰੇ ਗੱਟ ਲਾਈਨਿੰਗ ਦੇ ਅਸੀਂ ਰਿਮੂਵ ਕਰਨੇ ਆ ਜਿਸ ਤਰ੍ਹਾਂ ਕਿ ਮੈਡੀਕੇਸ਼ਨਸ ਹੈਗੀਆਂ ਕੈਮੀਕਲਸ ਹੈਗੇ ਆ ਉਹ ਸਾਰੇ ਰਿਮੂਵ ਕਰਨੇ ਆ ਫੂਡ ਸੈਂਸਿਟਿਵਿਟੀ ਜਿਹੜੇ ਫੂਡ ਨੂੰ ਅਸੀਂ ਸੈਂਸਿਟਿਵ ਹੈ ਖਾਸ ਕਰਕੇ ਕਣਕ ਔਰ ਗਲੂਟਨ ਨੂੰ ਉਹ ਅਸੀਂ ਰਿਮੂਵ ਕਰਨੇ ਆ ਯੀਸਟ ਅਤੇ ਬੈਕਟੀਰੀਆ ਅਤੇ ਪੈਰਾਸਾਈਟ ਜਿੰਨੇ ਵੀ ਹੈ ਇਹਨਾਂ ਸਾਰਿਆਂ ਨੂੰ ਰਿਮੂਵ ਕਰਨਾ ਹੈਗਾ ਆ ਇਹ ਅਸੀਂ ਸਟੂਲ ਅਤੇ ਬਲੱਡ ਟੈਸਟ ਤੋਂ
पता ला सकते हैं कि किहड़े किहड़े पैरासाइट और बैक्टीरिया और यीस्ट जिहड़े आ उह साडे बॉडी दे विच हैगे आ। नंबर दो है रिप्लेस, सब तो पहला स्टोमिक एसिड जिहड़ा कि हर एक दे तकरीबन जिन्हें भी गैस्ट्रिक बीमारियां हैगियां उन्हां दे स्टोमिक एसिड जिहड़ा ज़्यादा दी जगह बहुत घट जाता है। जिदा कि मैं एक बार पहला भी दस चुका हाँ कि स्टोमिक एसिड जिहड़ा है वह वधदा नहीं कभी भी, सिर्फ घटदा हैगा आ। और घटे हुए स्टोमिक एसिड का ही असर सानू खट्टे डकारा दे नाल ते मतलब जिहड़ी साडे गर्द हो जाता है वो नाल सानू अफेक्ट करता हैगा आ। डाइजेस्टिव एंजाइम्स जिहड़े आ साडे जे जिस तरह साडी एज वधदी आ साडे एंजाइम जिहड़े डाइजेस्टिव एंजाइम्स आ घट जांदे आ और उहनां दी रिप्लेसमेंट जिहड़ी हैगी आ वह भी सानू हैल्पफुल हो सकती आ। एसी भी है, एप्पल साइडर विनेगर हैगा आ, ये सिरका जिहड़ा हैगा आ बहुत ही एक तरह का बेस्ट औषधि है जिहड़ी कि साडे एसिड नू पूरा ठीक करती हैगी आ। कई बिटर ग्रीनस हैगे, अरोगुला है, एंडाइव है, जिहड़ियां मतलब प्लांट्स हैगे आ ये भी हैल्प करते हैगे आ। ते कई एससीएल दीआं टैबलेट्स भी आउंदियां, हाइड्रोक्लोरिक एसिड दीआं टैबलेट्स आउंदियां आ वो इस्तेमाल असी कर सकते हैं। तो डाइजेस्टिव एंजाइम्स जिहड़े हैगे आ सप्लीमेंट असी लै सकते हैगे आ। फिर रीइनाकुलेट कर सकते हैं, रीइनाकुलेट कितना कि जिहड़े साडे बेनीफिशियल गुट गट बैक्टीरिया हैगे आ प्रोबायोटिक की शक्ल दे विच बेनीफिशियल प्रोबायोटिक्स जिहड़े हैगे आ वह असी लै सकते हैगे आ। फरमेंटेड फूड हैगे आ जिहड़े कि फरमेंटेड वैजीटेबल्स हैगियां आ, फरमेंटेड जिस तरह पिकल्स वगैरह सॉरी पिकल्स हैगे आ जां कैफिर वगैरह हैगे आ जां सोयाबीन की जिहड़ी फरमेंटेशन हैगी आ वह असी सारे इस्तेमाल करके ये जिहड़े बैक्टीरिया हैगे आ उन्हां नूं असी रिस्टोर कर सकते बॉडी दे विच। फिर रिपेयर की कर किस तरह कर सकते हैं, जे अगर असी जिहड़े साडे डेफिशेंट न्यूट्रिएंट्स हैगे आ वह असी सप्लाई कर दिंदे आ अपनी बॉडी नूं हैल्दी म्यूकोजल लाइनिंग लई। ग्लूटामीन बहुत इंपॉर्टेंट हैगी आ, बोन ब्रॉथ जिहड़ी हैगी आ, ऑर्गन मीट हैगे आ ये इंपॉर्टेंट हैगे आ जिहड़े कि साडी गट लाइनिंग हैगी आ उहनूं बहुत हैल्प करते हैगे आ। ते फिर जिंक हैगा आ, एल कारनोसीन हैगी, ग्लाइसीन अमाइनो एसिड है, ते डीग्लिसराइज़ड लिकोरिस हैगी आ मलठी जिहनूं कहिंदे नहीं हैगे आ ये इहदे नाल साडे जिहड़ी बॉडी दी गट हैगी आ उहदी रिपेयर हो जांदी आ। और जिन्ने भी साडे टाइट जंक्शन दे विच सुराख होए होंदे आ वह सारे रिपेयर हो जाते हैं। और रीबैलेंस है, पेइंग अटेंशन टू लाइफ स्टाइल चॉइसिस, स्लीप, एक्सरसाइज ते स्ट्रेस, अगर असी इन्हां चीज़ां नूं भी अपने ध्यान दिने हैगे आ कि पूरी स्लीप लैने हैगे आ, 7-8 घंटे स्लीप आउंदी हैगी आ, एक्सरसाइज मॉडरेट जिहड़ी एक्सरसाइज 1.5 घंटा हैगी आ, वाकिंग जिहड़ी है वह करते हैगे आ, स्ट्रेस फ्री रहने आ, मैडीटेशन कर लैने हैगे जां डीप ब्रीदिंग कर लैने हैगे आ, उहदे नाल इह साडी बॉडी दा जिहड़ा सिस्टम हैगा आ वह सारा रीबैलेंस हो जाता आ। ते उस दे नाल असीं अपने बॉडी नूं फिट एंड फाइन रख सकते हैगे आ। जिहड़े फूड्स हैगे आ जिहड़े बूस्ट इम्यूनिटी नूं बूस्ट करते हैगे आ उहदे बारे थोड़ा मैं दसना चाहना हैगा आ कि वैजीटेरियन डाइट जिहड़ा हैगा आ वह बहुत इंपॉर्टेंट हैगा आ। ते जे अगर असी वैजीटेरियन डाइट लैने आ वह साडे वाइट ब्लड सैल्स जिहड़े हैगे आ 2 टाइम्स वधा दिंदा आ। मीट वाले खाने नालों वैजीटेरियन डाइट जिहड़ा आ WBC नूं 2 टाइम्स ज़्यादा कर दिंदा हैगा। विटामिन सी जिहड़ा है, रिच फूड्स हैगे आ वह बहुत इंपॉर्टेंट हैगे इम्यूनिटी दे लई। चाइनीज़ मशरूम है, शटैके वह बड़ी इंपॉर्टेंट है इम्यूनिटी दे लई। ते गार्लिक जिहड़ा कि लसन है उहदियां 2-3 तोरियां जिहड़ियां हैगियां आ वह बहुत इंपॉर्टेंट है। कच्चियां तुसी सवेर नूं चिथ के खा सकते हो, जब तक वह चिथन तो बाद थोड़ी जबान दे उत्ते बिटर चुभदी नहीं है उन्ना चिर तुसी उन्हूं अपने मूँह दे विच चिथ सकते हो। तो बाद दे विच पानी दे नाल ज़्यादा सारा पानी दे नाल तुसी अंदर नगा सकते हो गया। उहदे नाल एक एलीन जिहड़ी अमाइनो एसिड है वह एलीसीन बन जाता है जिहड़ा कि तुहाडे शरीर लई बहुत ही फायदेमंद हुंदा है। कैरेटीनोइड्स हैगे आ, बीटा कैरेटीन है, पंपकिन सीड्स जिहड़े हैगे आ वह है
ਵਿੰਟਰ ਸਪੈਸ਼ ਹੈ, ਕੈਰਟਸ ਹੈਗੀਆਂ ਜਿਹੜੀਆਂ, ਗਾਜਰਾਂ ਹੈਗੀਆਂ, ਪੀਚਿਸ ਹੈਗੀਆਂ, ਆੜੂ ਹੈ, ਸੈਂਟਰਲੋਪ ਹੈ ਤੇ ਗ੍ਰੀਨ ਵੈਜੀਟੇਬਲਸ ਹੈ, ਇਹ ਸਾਰੀਆਂ ਸਾਡੀ ਇਮਿਊਨਿਟੀ ਨੂੰ ਬੂਸਟ ਕਰਦੀਆਂ ਹੈ। ਤੇ ਕਈ ਹਰਬਸ ਹੈਗੇ ਆ, ਕੁਰਕੂਮਿਨ ਹੈ ਜਿਹੜੀ ਕਿ ਹਲਦੀ ਦੇ ਵਿੱਚੋਂ ਮਿਲਦੀ ਹੈ, ਓਨੀਅਨਸ ਹੈ, ਪਿਆਜ਼ ਹੈ, ਗਾਰਲਿਕ ਤੇ ਮੈਂ ਤੁਹਾਨੂੰ ਦੱਸਿਆ ਹੈ, ਬਲੈਕ ਕਿਊਮਨ ਸੀਡਸ ਹੈਗੇ ਆ ਜਿਹੜੀ ਕਿ ਕਲੌਂਜੀ ਜਿਹਨੂੰ ਕਹਿ ਦਿੰਦੇ ਹੈ, ਸਿਨਾਮਿਨ ਹੈ ਜਿਹੜੀ, ਨੀਮ ਹੈ, ਇਹ ਸਾਰੇ ਹਰਬਸ ਜਿਹੜੇ ਹੈਗੇ ਆ ਸਾਡੀ ਇਮਿਊਨਿਟੀ ਨੂੰ ਬਹੁਤ ਪ੍ਰਭਾਵਿਤ ਕਰਦੇ ਹੈਗੇ ਆ, ਵਧਾਉਂਦੇ ਹਨ। ਅਤੇ ਇਕਨੇਸ਼ੀਆ ਹੈਗਾ, ਪਰਪਲ ਕੋਨ ਫਲਾਵਰ ਹੈ, ਇਹ ਇਹ ਸਾਡੀ ਇਮਿਊਨਿਟੀ ਨੂੰ ਬਹੁਤ ਬੂਸਟ ਕਰਦਾ ਹੈ। ਗਿੰਗਰ ਅਦਰਕ ਜਿਹੜਾ ਹੈ ਇਹ ਵੀ ਇੰਪੋਰਟੈਂਟ, ਇਹਦੀ ਚਾਹ ਜਿਹੜੀ ਗਿੰਗਰ ਚਾਹ ਹੈਗੀ ਆ ਉਹ ਇੰਪੋਰਟੈਂਟ ਹੈਗੀ ਆ। ਫਿਰ ਲਿਕੋਰਿਸ ਹੈਗੀ ਆ, ਮਲੱਠੀ ਹੈਗੀ, ਇਹਦੀ ਰੂਟ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈਗੀ ਆ, ਔਰ ਇਹ ਸਾਡੀ ਇਮਿਊਨਿਟੀ ਨੂੰ, ਜਿਸ ਤਰ੍ਹਾਂ ਮੈਂ DGL ਦੱਸਿਆ ਹੈ, ਡੀਗਲਿਸਰੇਟਿਡ ਲਿਕੋਰਿਸ ਹੈ, ਉਹ ਇਮਿਊਨਿਟੀ ਨੂੰ ਬੂਸਟ ਕਰਦੀ ਹੈ। ਇਹ ਕੁਛ ਇੱਕ ਚੀਜ਼ਾਂ ਸੀ ਜਿਹੜੀਆਂ ਕਿ ਆਟੋ ਇਮਿਊਨ ਡਿਜ਼ੀਜ਼ ਦੇ ਵਿੱਚ ਤੁਹਾਨੂੰ ਕਾਫੀ ਫਾਇਦੇ ਦੇ ਸਕਦੀਆਂ ਆ, ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਇਹ ਆਟੋ ਇਮਿਊਨ ਡਿਜ਼ੀਜ਼ ਹੈ, ਜਿਹੜੀਆਂ ਜਿਹੜੀਆਂ ਡਿਜ਼ੀਜ਼ ਦੇ ਮੈਂ ਨਾਂ ਲਏ ਹੈ, ਉਹਨਾਂ ਨੂੰ ਇਹ ਬਹੁਤ ਫਾਇਦਾ ਦੇ ਸਕਦੀਆਂ, ਕਿਉਂਕਿ ਜਿਹੜੀ ਸਾਡੀ ਐਲੋਪੈਥੀ ਹੈ ਉਹਦੇ ਵਿੱਚ ਇਹਦੇ ਲਈ ਕੋਈ ਥਾਂ ਨਹੀਂ ਹੈ, ਅਤੇ ਅਗਰ ਥਾਂ ਹੈ ਵੀ ਤਾਂ ਬਹੁਤ ਕੋਸਟਲੀ ਮੈਡੀਸਨਸ ਔਰ ਬੜੀਆਂ ਟੋਕਸਿਕ ਜਿਹੜੀਆਂ ਮੈਡੀਸਨਸ ਹੈਗੀਆਂ ਆ ਉਹ ਇਹਦੇ ਵਿੱਚ ਇਸਤੇਮਾਲ ਹੁੰਦੀਆਂ ਆ, ਔਰ ਉਹ ਇਹਦਾ ਹੱਲ ਨਹੀਂ ਹੈ। ਜਿਹੜੀ ਆਹ ਚੀਜ਼ ਮੈਂ ਤੁਹਾਨੂੰ ਦੱਸੀ ਹੈਗੀ ਆ, ਇਹਦੇ ਨਾਲ ਤੁਸੀਂ ਆਪਣੇ ਘਰ ਬੈਠੇ ਹੀ ਆਪਣੇ ਆਪ ਡਾਕਟਰ ਬਣ ਕੇ ਇਹ ਇਸ ਤੋਂ ਫਾਇਦਾ ਲੈ ਸਕਦੇ ਹੋ। ਇਹਦੇ ਨਾਲ ਤੁਹਾਨੂੰ ਕਿਸੇ ਵੀ ਮੈਡੀਸਨ ਦੀ ਹੋਰ ਦੀ ਜ਼ਰੂਰਤ ਸ਼ਾਇਦ ਨਾ ਪਏ। ਅਤੇ ਇਹਦੇ ਨਾਲ ਹੀ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਤੁਸੀਂ ਇੰਨਾ ਟਾਈਮ ਇਸ ਲਈ ਦਿੱਤਾ ਹੈ। ਥੈਂਕ ਯੂ ਵੈਰੀ ਮੱਚ ਜੀ। ਥੈਂਕ ਯੂ ਡਾਕਟਰ ਸਾਹਿਬ। ਅਗਰ ਕਿਸੇ ਦਾ ਕੁਐਸਚਨ ਹੈਗਾ ਤਾਂ ਪਲੀਜ਼ ਤੁਸੀਂ ਕੁਐਸਚਨ ਪੁੱਟ ਕਰ ਸਕਦੇ ਹਾਂ ਆਪਣਾ। ਡਾਕਟਰ ਸਾਹਿਬ, ਜਦ ਤੱਕ ਤੁਸੀਂ ਮੈਂ ਚਾਹੁੰਦੀ ਕਿ ਜਿਵੇਂ ਆਟੋ ਇਮਿਊਨ ਡਿਸੀਜ਼ ਤੁਸੀਂ ਦੱਸੇ ਆ ਕਿ ਕਿਹੜੀ ਕਿਹੜੀ ਡੈਫੀਸ਼ੈਂਸੀ ਦੇ ਨਾਲ ਹੁੰਦੇ ਆ, ਜਿਵੇਂ ਕਿ ਤੁਸੀਂ ਦੱਸਿਆ ਜ਼ਿੰਕ ਦੇ ਨਾਲ ਜਾਂ ਵਿਟਾਮਿਨਸ ਦੀ ਕਮੀ ਦੇ ਨਾਲ, ਅਤੇ ਇਹਨੂੰ ਆਪਾਂ ਇੱਕ ਬਹੁਤ ਹੀ ਸਿੰਪਲ ਵੇ ਨਾਲ ਕਿੱਦਾਂ ਦੱਸ ਸਕਦੇ ਹਾਂ ਕਿ ਆਟੋ ਇਮਿਊਨਿਟੀ ਹੈ ਕੀ, ਜਿੱਦਾਂ ਕਿ ਆਟੋ ਇਮਿਊਨ ਸਿਸਟਮ ਕੀ ਹੈਗਾ ਇਹ? ਆਟੋ ਇਮਿਊਨਿਟੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋਰਮਲੀ ਹੁੰਦਾ ਕਿ ਨੋਰਮਲੀ ਅਸੀਂ ਸਾਡੀ ਜਿਹੜੀ ਇਮਿਊਨ ਸਿਸਟਮ ਹੈਗਾ, ਜਦੋਂ ਕੋਈ ਕਿਸੇ ਵੀ ਵਾਇਰਸ ਦਾ ਜਾਂ ਬੈਕਟੀਰੀਆ ਦਾ ਸਾਡੇ ਬੋਡੀ ਦੇ ਉੱਤੇ ਹਮਲਾ ਹੁੰਦਾ ਤੇ ਸਾਡੇ ਬੋਡੀ ਦੇ ਵਿੱਚ ਉਹਦੀਆਂ ਉਹਨੂੰ ਡਿਫੈਂਸ ਕਰਨ ਦੇ ਲਈ ਸਾਡੇ ਬੋਡੀ ਕੋਲ ਡਿਫਰੈਂਟ ਡਿਫਰੈਂਟ ਟਾਈਪ ਦੇ, ਜਿਸ ਤਰ੍ਹਾਂ ਆਰਮੀ ਦੇ ਕੋਲ ਆਰਮੀ ਹੁੰਦੀ ਆ, ਏਅਰਫੋਰਸ ਹੁੰਦੀ ਆ, BSF ਹੁੰਦੀ ਹੈ, ਨੇਵੀ ਹੁੰਦੀ ਹੈ, ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੇ ਸਿਸਟਮਸ ਹੈਗੇ ਆ। ਇਸੇ ਤਰ੍ਹਾਂ ਸਾਡੇ ਬੋਡੀ ਕੋਲ ਵੀ ਕਈ ਤਰ੍ਹਾਂ ਦੇ ਸਿਸਟਮ ਹੈਗੇ ਆ ਕਿ ਐਂਟੀਬੋਡੀਜ਼ ਹੁੰਦੀਆਂ ਆ, ਕੰਪਲੀਮੈਂਟ ਹੁੰਦੇ ਹੈਗੇ ਆ, ਆਪਣੇ ਇੰਟਰਫਿਰੋਨ ਹੁੰਦੇ ਹੈਗੇ ਆ, ਔਰ ਕਈ ਤਰ੍ਹਾਂ ਦੇ ਅਡੈਪਟਿਵ ਅਤੇ ਦੂਸਰੇ ਇਨੇਟ ਇਮਿਊਨਿਟੀ ਸਾਡੇ ਕੋਲ ਹੁੰਦੀ ਹੈਗੀ ਆ। ਉਹ ਸਾਰੇ ਹੀ ਡਿਫਰੈਂਟ ਡਿਫਰੈਂਟ ਜਿਹੜੇ ਐਂਟੀਜਨਸ ਹੈਗੇ ਆ, ਡਿਫਰੈਂਟ ਡਿਫਰੈਂਟ ਟਾਈਪ ਦੇ ਹਮਲਾਵਰ ਹੈਗੇ ਆ, ਉਹਨਾਂ ਨੂੰ ਟੈਕਲ ਕਰਦੇ ਹੈਗੇ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਔਰ ਇਹ ਜਿਹੜੇ ਜਿੰਨੇ ਵੀ ਇਹ ਹਮਲਾ ਕਰਦੇ ਹੈਗੇ ਆ ਔਰ ਉਹਨਾਂ 'ਤੇ ਕਾਬੂ ਕਰਦੇ ਹੈਗੇ ਆ, ਇਹ ਇੱਕ ਇਹਨਾਂ ਕੋਲ ਸਿਸਟਮ ਹੁੰਦਾ ਆ ਜਿਹੜਾ ਕਿ ਪਹਿਚਾਣ ਕਰਦਾ ਆ ਕਿ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕਿਹੜਾ ਚੀਜ਼ ਜਿਹੜੀ ਹੈ ਉਹ ਬਾਹਰੋਂ ਆਈ ਹੈ ਅਤੇ ਕਿਹੜੀ ਚੀਜ਼ ਜਿਹੜੀ ਸਾਡੇ ਬੋਡੀ ਦੇ ਅੰਦਰ ਹੀ ਹੈਗੀ ਆ। ਉਹ ਜਿਹੜੀ ਪਹਿਚਾਣ ਹੈਗੀ ਆ, ਉਹ ਪਹਿਚਾਣ ਇਹਨਾਂ ਨੂੰ ਨਹੀਂ ਰਹਿੰਦੀ। ਆਟੋਮਿਊਨ ਦਾ ਮਤਲਬ ਇਹ ਆ ਕਿ ਉਹ ਡਿਫੈਕਟ ਆ ਜਾਂਦਾ ਆ। ਨੋਰਮਲੀ ਜੇ ਬਾਹਰੋਂ ਬੈਕਟੀਰੀਆ ਆਇਆ ਹੈ ਤੇ ਉਹਨੂੰ ਇਹਨਾਂ ਨੂੰ ਪਤਾ ਲੱਗ ਜਾਂਦਾ ਸਾਡੀ ਬੋਡੀ ਦੇ ਡਿਫੈਂਸ ਸਿਸਟਮ ਨੂੰ ਕਿ ਇਹ ਚੀਜ਼ ਬਾਹਰੋਂ ਆਈ ਹੈ ਔਰ ਇਹ ਸਾਡੀ ਫੋਰਨ ਹੈਗੀ ਆ ਔਰ ਇਹਨੂੰ ਅਸੀਂ ਅਟੈਕ ਕਰਨਾ ਆ ਔਰ ਇਹਨੂੰ ਅਸੀਂ ਖਤਮ ਕਰਨਾ ਹੈਗਾ ਆ। ਕਈ ਹੁਣ ਸਾਡੇ ਬੋਡੀ ਦੇ ਵਿੱਚ ਤਾਂ ਬਹੁਤ ਚੀਜ਼ਾਂ ਬਲੱਡ ਦੇ ਵਿੱਚ ਤੈਰਦੀਆਂ ਹੈਗੀਆਂ ਆ, ਬਹੁਤੀਆਂ ਸਾਡੇ ਸਿਸਟਮ ਦੀਆਂ ਚੀਜ਼ਾਂ ਹੈਗੀਆਂ ਹੈਗੀਆਂ, ਬਹੁਤੇ ਸੈੱਲ ਜਿਹੜੇ ਆ ਉਹ ਸਾਡੇ ਸਿਸਟਮ ਦੇ ਹੀ ਹੈ, ਪਰ ਸਾਡੀ ਜਿਹੜੀ ਇਮਿਊਨਿਟੀ ਹੈਗੀ ਆ ਉਹਨੂੰ ਇਹ ਪਤਾ ਆ ਕਿ ਇਹ ਚੀਜ਼ ਸਾਡੀ ਬੋਡੀ ਦੀ ਹੈਗੀ ਆ ਔਰ ਇਹ ਬਾਹਰਲੀ ਹੈਗੀ ਆ। ਜਿਹੜੀ ਬਾਹਰਲੀ ਚੀਜ਼ ਹੈਗੀ ਆ ਉਹਨੂੰ ਹੀ ਇਹਨੇ ਅਫੈਕਟ ਕਰਨਾ ਹੈ, ਆਪਣੀ ਜਿਹੜੀ ਬੋਡੀ ਦੀ ਅੰਦਰਲੀ ਚੀਜ਼ ਹੈਗੀ ਆ ਉਹਨੂੰ ਅਫੈਕਟ ਨਹੀਂ ਕਰਨਾ। ਇਸ ਬਿਮਾਰੀ ਦੇ ਵਿੱਚ ਕੀ ਹੁੰਦਾ ਆ ਕਿ ਇਹ ਸਾਡੀ ਬੋਡੀ ਦੇ ਹੀ ਅਗੇਂਸਟ ਅਫੈਕਟ ਕਰਨਾ ਸ਼ੁਰੂ ਕਰ ਦਿੰਦੇ ਆ ਔਰ ਉਹਨੂੰ ਇਹ ਨੁਕਸਾਨ ਪਹੁੰਚਾਉਂਦੇ ਆ।
ਉਹ ਉਹ ਤੇ ਹਮਲਾ ਕਰ ਦਿੰਦੇ ਆ ਇਹਨੂੰ ਅਸੀਂ ਆਟੋਇਮਿਊਨ ਡਿਜ਼ੀਜ਼ ਕਹਿੰਦੇ ਆ ਜੀ ਡਾਕਟਰ ਸਾਹਿਬ ਥੈਂਕ ਯੂ ਤੇ ਡਾਕਟਰ ਸਾਹਿਬ ਇਮਿਊਨਿਟੀ ਨੂੰ ਵਧਾਉਣ ਵਾਸਤੇ ਕਿਹੜੇ ਸਾਨੂੰ ਇਦਾਂ ਦੀ ਜਿਹੜੀ ਡਾਈਟ ਆ ਲੈਣੀ ਚਾਹੀਦੀ ਜਾਂ ਰੈਗੂਲਰ ਆਪਾਂ ਕਿਹੜੀਆਂ ਚੀਜ਼ਾਂ ਲਈਏ ਕਿ ਜਿਹੜੀ ਸਾਡੀ ਇਮਿਊਨਿਟੀ ਆ ਉਹ ਜਿਹੜੀ ਆ ਵੱਧ ਸਕੇ ਸਭ ਤੋਂ ਪਹਿਲਾਂ ਤਾਂ ਇਹ ਆ ਕਿ ਸਾਡੀ ਜਿਹੜੀ ਖੁਰਾਕ ਹੈਗੀ ਆ ਉਹ ਬੈਲੈਂਸ ਹੋਣੀ ਚਾਹੀਦੀ ਹੈ ਬੈਲੈਂਸਡ ਖੁਰਾਕ ਦਾ ਮਤਲਬ ਕੀ ਹੈ ਕਿ ਬੈਲੈਂਸ ਖੁਰਾਕ ਦੇ ਵਿੱਚ ਤਕਰੀਬਨ ਸਾਰੇ ਜਿਹੜੇ ਕੰਪੋਨੈਂਟ ਹੈਗੇ ਆ ਸਾਡੀ ਖੁਰਾਕ ਦੇ ਉਹ ਪੂਰੇ ਹੋਣੇ ਚਾਹੀਦੇ ਆ ਉਹਦੇ ਵਿੱਚ ਕੋਈ ਵੀ ਡੈਫੀਸ਼ੈਂਸੀ ਨਹੀਂ ਹੋਣੀ ਚਾਹੀਦੀ ਉਹ ਕੰਪੋਨੈਂਟ ਕਿਹੜੇ ਹੈਗੇ ਆ ਉਹ ਕੰਪੋਨੈਂਟ ਹੈਗੇ ਆ ਕਾਰਬੋਹਾਈਡਰੇਟ ਹੈ ਫੈਟਸ ਹੈ ਪ੍ਰੋਟੀਨਸ ਹੈਗੀਆਂ ਆ ਅਤੇ ਮਿਨਰਲਸ ਹੈਗੇ ਆ ਵਿਟਾਮਿਨਸ ਹੈਗੇ ਆ ਵਾਟਰ ਹੈਗਾ ਆ ਅਤੇ ਮਤਲਬ ਜਿਹੜੀ ਫਾਈਬਰ ਹੈਗੀ ਆ ਇਹ ਹੈ ਇਹ ਸਾਰੇ ਕੰਪੋਨੈਂਟ ਅਗਰ ਪੂਰੀ ਮਕਦਾਰ ਦੇ ਵਿੱਚ ਅਸੀਂ ਲੈਂਦੇ ਹੈਗੇ ਹਾਂ ਇੱਕ ਤਾਂ ਇਹ ਚੀਜ਼ ਹੈ ਕਿ ਉਹ ਮਕਦਾਰ ਪੂਰੀ ਹੈਗੀ ਆ ਦੂਜਾ ਅਸੀਂ ਇਹ ਜਿੰਨੇ ਵੀ ਹੈ ਇਹਨਾਂ ਨੂੰ ਪਿਓਰ ਪਿਓਰਟੀ ਦੇ ਹਿਸਾਬ ਨਾਲ ਲੈਣਾ ਹੈ ਸਾਫ਼ ਸੁਥਰਾ ਲੈਣਾ ਹੈਗਾ ਆ ਪੂਰਾ ਪੱਕਾ ਹੋਇਆ ਜਾਂ ਜਿਹੜਾ ਕੱਚਾ ਹੈਗਾ ਆ ਉਹ ਉਸ ਤਰੀਕੇ ਦੇ ਨਾਲ ਲੈਣਾ ਹੈਗਾ ਆ ਫਿਰ ਇਹਦੇ ਵਿੱਚ ਇਹ ਆ ਕਿ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੋਣੀ ਚਾਹੀਦੀ ਮਿਲਾਵਟ ਕਿਹਦੀ ਹੋ ਸਕਦੀ ਆ ਟੌਕਸਿਨਸ ਦੀ ਮਿਲਾਵਟ ਕਾਹਦੀ ਹੋ ਸਕਦੀ ਆ ਐਡਿਟਿਵਸ ਦੀ ਕੈਮੀਕਲਸ ਦੀ ਪੈਸਟੀਸਾਈਡਸ ਦੀ ਹਰਬੀਸਾਈਡਸ ਦੀ ਇਹ ਜਿਹੜੀ ਜਾਂ GMO ਫੂਡ ਹੈਗੇ ਆ ਇਹ ਜਿੰਨੇ ਵੀ ਚੀਜ਼ਾਂ ਹੈਗੀਆਂ ਆ ਜਾਂ ਗਲੂਟਨ ਹੈਗੀ ਆ ਜਿਹੜੀ ਸੈਂਸਿਟਿਵਿਟੀਜ਼ ਹੈਗੀਆਂ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਇਹਨੂੰ ਅਫੈਕਟ ਕਰਦੀਆਂ ਹੈਗੀਆਂ ਫਿਰ ਸਾਡੀਆਂ ਮੈਡੀਕੇਸ਼ਨਸ ਹੈਗੀਆਂ ਆ ਮੈਡੀਕੇਸ਼ਨ ਜਿੰਨੀਆਂ ਵੀ ਸਾਡੀਆਂ ਜੋ ਵੀ ਅਸੀਂ ਮੈਡੀਕਲ ਮੈਡੀਕੇਸ਼ਨਸ ਲੈਂਦੇ ਹਾਂ ਉਹ ਸਾਰੀਆਂ ਕੈਮੀਕਲਸ ਹੈਗੀਆਂ ਆ ਉਹ ਸਾਡੀ ਗੱਟ ਨੂੰ ਜਿਹੜੀ ਸਾਡੀ ਐਲੀਮੈਂਟਰੀ ਕਨਾਲ ਹੈ ਉਹਨੂੰ ਅਫੈਕਟ ਕਰਦੀਆਂ ਹੈਗੀਆਂ ਆ ਇਹਨਾਂ ਦਾ ਪਰਹੇਜ਼ ਕਰਨਾ ਹੈਗਾ ਆ ਫਿਰ ਸਾਡਾ ਜਿਹੜਾ ਹਾਈਡਰੋਕਲੋਰਿਕ ਐਸਿਡ ਹੈਗਾ ਆ ਉਹ ਸਾਨੂੰ ਪੂਰਾ ਹੋਣਾ ਚਾਹੀਦਾ ਹੈਗਾ ਉਹ ਘੱਟ ਨਹੀਂ ਹੋਣਾ ਚਾਹੀਦਾ ਉਹਦੇ ਲਈ ਸਾਨੂੰ ਪੂਰਾ ਕਰਨਾ ਹੈ ਸੋ ਜੋ ਵੀ ਚੀਜ਼ਾਂ ਅਸੀਂ ਖਾਣੀਆਂ ਹੈਗੀਆਂ ਜੋ ਵੀ ਅਸੀਂ ਚੀਜ਼ ਮੂੰਹ ਦੇ ਵਿੱਚ ਪਾਉਣੀ ਹੈਗੀ ਆ ਉਹ ਇਸ ਤਰੀਕੇ ਦੇ ਨਾਲ ਪਾਉਣੀ ਆ ਕਿ ਇਹ ਸਾਡੇ ਸਿਸਟਮ ਨੂੰ ਨੁਕਸਾਨ ਨਾ ਕੋਈ ਵੀ ਕਰੇ ਜਾਂ ਕਿਉਂਕਿ ਕੋਈ ਵੀ ਚੀਜ਼ ਅਸੀਂ ਮੂੰਹ 'ਚ ਪਾਉਣੀ ਹੈਗੀ ਆ ਜਾਂ ਤਾਂ ਉਹ ਨੁਕਸਾਨ ਕਰਨਾ ਹੈ ਜਾਂ ਉਹ ਸਾਨੂੰ ਫਾਇਦਾ ਦੇਣਾ ਹੈ ਦੋਨੇ ਚੀਜ਼ਾਂ ਇਕੱਲੀ ਚੀਜ਼ ਨਹੀਂ ਕੋਈ ਵੀ ਕਰਨੀ ਕੋਈ ਵੀ ਚੀਜ਼ ਅਸੀਂ ਖਾਣੀ ਆ ਜਾਂ ਤਾਂ ਉਹਨੂੰ ਸਾਨੂੰ ਫਾਇਦਾ ਕਰਨਾ ਹੈਗਾ ਜਾਂ ਸਾਨੂੰ ਨੁਕਸਾਨ ਕਰਨਾ ਹੈ ਅਸੀਂ ਇਹ ਕਿਉਂ ਨਹੀਂ ਦੇਖਦੇ ਕਿ ਇਹ ਚੀਜ਼ ਜੋ ਅਸੀਂ ਮੂੰਹ ਦੇ ਵਿੱਚ ਪਾਉਂਦੇ ਹਾਂ ਇਹ ਸਾਨੂੰ ਫਾਇਦਾ ਹੀ ਕਰੇ ਨੁਕਸਾਨ ਨਾ ਕਰੇ ਬਸ ਇਹ ਦੇਖਣ ਵਾਲੀ ਗੱਲ ਹੈ ਜੇ ਸਾਡੇ ਸਰੀਰ ਨੂੰ ਫਾਇਦਾ ਦੇਣ ਵਾਲੀ ਚੀਜ਼ ਹੋਏਗੀ ਉਹ ਸਾਡੀ ਇਮਿਊਨਿਟੀ ਨੂੰ ਵੀ ਵਧਾਏਗੀ ਔਰ ਸਾਡੀ ਬੋਡੀ ਨੂੰ ਵੀ ਤੰਦਰੁਸਤ ਰੱਖੇਗੀ ਸਿੰਪਲ ਜੀ ਸਰ ਸਰ ਇੱਕ ਕੁਐਸਚਨ ਹੋਰ ਹੈਗਾ ਜਿਵੇਂ ਕਿ ਆਪਾਂ ਨੋਰਮਲ ਪਾਣੀ ਦੇ ਨਾਲੋਂ ਅਗਰ ਐਲਕਲਾਈਨ ਵਾਟਰ ਦਿਨ ਚ ਪੀਨੇ ਆ ਤੇ ਉਹਦਾ ਵੀ ਇਹਦੇ ਨਾਲ ਕੋਈ ਹੈ ਕਨਸਰਨ ਹਾਂ ਦੇਖਣ ਵਿੱਚ ਆਇਆ ਕਿ ਜਿਹੜਾ ਐਸਿਡਿਕ ਬੋਡੀ ਦੇ ਵਿੱਚ ਸਿਸਟਮ ਹੈਗਾ ਉਹਦੇ ਵਿੱਚ ਜਿਹੜੇ ਇੱਕ ਤਾਂ ਜਿਹੜੇ ਕੈਂਸਰ ਸੈਲਸ ਹੈਗੇ ਆ ਉਹ ਜ਼ਿਆਦਾ ਵੱਧਦੇ ਹੈਗੇ ਆ ਤੇ ਜੇ ਐਲਕਲਾਈਨ ਵਾਟਰ ਅਸੀਂ ਲੈਣੇ ਹੈਗੇ ਹਾਂ ਤਾਂ ਉਹਦੇ ਨਾਲ ਉਹਨਾਂ ਉਹਦੀ ਜਿਹੜੀ ਗਰੋਥ ਹੈਗੀ ਆ ਕੈਂਸਰ ਦੀ ਸੈਲਸ ਦੀ ਉਹ ਘੱਟਦੀ ਹੈਗੀ ਆ ਨੋਰਮਲੀ ਸਾਡੀ ਬੋਡੀ ਦਾ ਜਿਹੜਾ pH ਵੀ ਹੈ ਉਹ ਵੀ ਸਲਾਈਟਲੀ ਐਲਕਲਾਈਨ ਹੈ ਤੇ ਜੇ ਅਸੀਂ ਐਲਕਲਾਈਨ ਰੱਖਾਂਗੇ ਥੋੜ੍ਹਾ ਜਿਹਾ ਤੇ ਉਹਦੇ ਨਾਲ ਸਾਡੀ ਬੋਡੀ ਦੇ ਜਿਹੜੇ ਸਿਸਟਮਸ ਹੈਗੇ ਆ ਉਹ ਪੂਰੀ ਤਰ੍ਹਾਂ ਵਰਕ ਕਰਨਗੇ ਜੀ ਡਾਕਟਰ ਸਾਹਿਬ ਥੈਂਕ ਯੂ ਅਗਰ ਕਿਸੇ ਦਾ ਕੁਐਸਚਨ ਹੈ ਤਾਂ ਪੁੱਛ ਸਕਦੇ ਆ ਤੇ ਡਾਕਟਰ ਸਾਹਿਬ ਮੈਨੂੰ ਲੱਗਦਾ ਨਹੀਂ ਕਿਸੇ ਦਾ ਕੁਐਸਚਨ ਹੈ ਬਾਕੀ ਜਿਹੜਾ ਵੀ ਆਪਣਾ ਅੱਜ ਦਾ ਟੌਪਿਕ ਸੀਗਾ ਆਟੋਇਮਿਊਨ ਡਿਸੀਜ਼ ਤੇ ਹੋਪ ਸਾਰਿਆਂ ਨੂੰ ਬਹੁਤ ਹੀ ਈਜ਼ੀਲੀ ਔਰ ਕੰਫਰਟ ਤਰੀਕੇ ਨਾਲ ਸਮਝ ਵੀ ਆ ਗਿਆ ਹੋਣਾ ਤੇ ਨੋਟਸ ਵੀ ਰੈਗੂਲਰ ਮੈਂ ਦੱਸਦੀ ਹੈਗੀ ਹਾਂ ਕਿ ਤੁਸੀਂ ਬਣਾਇਆ ਕਰੋ ਆਪਣੇ ਕੁਐਸਚਨਸ ਵੀ ਪੁੱਛ ਸਕਦੇ ਹਾਂ ਤੇ ਥੈਂਕ ਯੂ ਵੈਰੀ ਮੱਚ ਡਾਕਟਰ ਸਾਹਿਬ ਸ਼ੁਕਰੀਆ ਜੀ ਮਿਹਰਬਾਨੀ ਥੈਂਕ ਯੂ ਆਪਾਂ ਨੈਕਸਟ ਫੇਰ ਬਹੁਤ ਹੀ ਵਧੀਆ ਟੌਪਿਕ ਲੈ ਕੇ ਫੇਰ ਜੁੜਾਂਗੇ ਤੇ Good evening to all of you. Thank you very much, Dr. Saab. Good evening. Thank you.